ਕਿਸੇ ਹੋਰ ਗ੍ਰਹਿ ਤੋਂ ਅਸੀਂ ਆਪਣੀ ਧਰਤੀ ਨੂੰ ਖੜ ਕੇ ਵੇਖੀਏ ਤੇ ਸਾਡੀ ਧਰਤੀ ਕਿਵੇਂ ਦੀ ਦਿਸਦੀ ਹੈ ਪੂਰੇ ਬ੍ਰਹਿਮੰਡ ਦੇ ਵਿੱਚ, ਜਾਂ ਜਿਹੜਾ ਪਹਿਲਾ ਮਨੁੱਖ ਜੋ ਚੰਦਰਮਾ ਦੇ ਉੱਤੇ ਜਾ ਕੇ ਉਤਰਿਆ ਤੇ ਜਿਨਨੇ ਸਭ ਤੋਂ ਪਹਿਲਾਂ ਚੰਦਰਮਾ ਤੋਂ ਖੜ ਕੇ ਆਪਣੀ ਧਰਤੀ ਨੂੰ ਵੇਖਿਆ, ਤੇ ਉਸ ਸਾਇੰਟਿਸਟ ਨੇ ਕਿਹੜੇ ਬੋਲ ਕਹੇ ਸਨ ਧਰਤੀ ਨੂੰ ਵੇਖ ਕੇ, ਜਾਂ ਉਹਨਾਂ ਦਾ ਤਜਰਬਾ ਕਿਵੇਂ ਦਾ ਸੀ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜੋ ਅਸੀਂ ਰੋਜ਼ ਪੜ੍ਹਦੇ ਹਾਂ ਨਿਤਨੇਮ ਦੇ ਰੂਪ ਵਿੱਚ ਜਾਂ ਆਸਾ ਜੀ ਦੀ ਵਾਰ ਦੇ ਰੂਪ ਵਿੱਚ ਸੁਣਦੇ ਹਾਂ, ਉਹਦੇ ਵਿੱਚ ਵੀ ਮਹਾਰਾਜ ਸਾਨੂੰ ਬ੍ਰਹਿਮੰਡ ਦੇ ਦਰਸ਼ਨ ਕਰਾਉਂਦੇ ਨੇ ਔਰ ਇੱਕ ਵੱਖਰਾ ਨਜ਼ਰੀਆ ਧਰਤੀ ਨੂੰ ਇਸ ਬ੍ਰਹਿਮੰਡ ਵਿੱਚ ਵੇਖਣ ਦਾ ਸਾਨੂੰ ਬਖਸ਼ਿਸ਼ ਕਰਦੇ ਨੇ। ਸੋ ਅਸੀਂ ਅੱਜ ਦੀ ਕਥਾ ਦੇ ਵਿੱਚ ਸਾਇੰਸ ਔਰ ਗੁਰਬਾਣੀ ਦੇ ਵਿੱਚੋਂ ਇਹੀ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਕਿ ਸਾਡੀ ਧਰਤੀ ਬ੍ਰਹਿਮੰਡ ਵਿੱਚ ਕਿਵੇਂ ਦਿਸਦੀ ਹੈ ਔਰ ਗੁਰਬਾਣੀ ਪੜ੍ਹਦਿਆਂ ਹੋਇਆਂ ਵੀ ਅਸੀਂ ਉਹਨੂੰ ਕਿਵੇਂ ਇਹ ਸਾਰੇ ਕੁਝ ਨੂੰ ਮਹਿਸੂਸ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲ ਅਸੀਂ ਸਾਇੰਸ ਦੀ ਕਰ ਲੈਂਦੇ ਹਾਂ, ਬਾਅਦ ਵਿੱਚ ਗੁਰਬਾਣੀ ਦੇ ਵਿੱਚੋਂ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਕਿ ਗੁਰੂ ਸਾਹਿਬ ਨੇ ਇਸ ਧਰਤੀ ਨੂੰ ਆਪਣੀ ਮਹਾਨ ਬਾਣੀ ਵਿੱਚ ਕਿਵੇਂ ਵਿਖਾਇਆ ਹੈ ਜਾਂ ਕਿਵੇਂ ਉਹਨਾਂ ਨੇ ਬ੍ਰਹਿਮੰਡ ਦੇ ਦਰਸ਼ਨ ਜੋ ਹਨ ਉਹ ਸਾਨੂੰ ਕਰਵਾਏ ਹਨ। ਚੰਦਰਮਾ 'ਤੇ ਸਭ ਤੋਂ ਪਹਿਲਾ ਮਨੁੱਖ ਜਿਹਨੇ ਆਪਣੇ ਕਦਮ ਰੱਖੇ ਸੀ ਉਹਨਾਂ ਦਾ ਨਾਮ ਹੈ ਨੀਲ ਆਰਮਸਟਰਾਂਗ, ਜਿਨ੍ਹਾਂ ਨੇ 1969 ਦੇ ਵਿੱਚ ਚੰਦਰਮਾ ਦੇ ਉੱਤੇ ਆਪਣੇ ਕਦਮ ਰੱਖੇ। ਜਦੋਂ ਚੰਦਰਮਾ ਦੇ ਉੱਤੇ ਉਤਰੇ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਚੰਦਰਮਾ 'ਤੇ ਉਤਰਨ ਤੋਂ ਬਾਅਦ ਜਿਹੜੀ ਚੀਜ਼ ਦੀ ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਉਤਸੁਕਤਾ ਸੀ ਵੇਖਣ ਦੀ ਜਾਂ ਕਾਹਲ ਸੀ ਅੰਦਰ, ਉਹ ਸੀ ਚੰਦਰਮਾ ਤੋਂ ਖੜ ਕੇ ਧਰਤੀ ਨੂੰ ਵੇਖਣਾ। ਸਭ ਤੋਂ ਪਹਿਲਾਂ ਜਦੋਂ ਉਹਨਾਂ ਨੇ ਚੰਦਰਮਾ ਤੋਂ ਖੜ ਕੇ ਧਰਤੀ ਨੂੰ ਵੇਖਿਆ ਤੇ ਕਿੰਨਾ ਹੀ ਸਮਾਂ ਉਹਨਾਂ ਦੇ ਮੁੱਖ ਦੇ ਵਿੱਚੋਂ, ਮੂੰਹ ਦੇ ਵਿੱਚੋਂ ਵੰਡਰਫੁਲ ਵੰਡਰਫੁਲ ਅਨਬਲੀਵੇਬਲ ਇਸ ਤਰ੍ਹਾਂ ਦੇ ਸ਼ਬਦ ਜੋ ਹਨ ਉਹ ਨਿਕਲਦੇ ਰਹੇ। ਫਿਰ ਉਹਨਾਂ ਨੇ ਆਪਣਾ ਐਕਸਪੀਰੀਅੰਸ ਬਿਆਨ ਕੀਤਾ ਵੀ ਚੰਦਰਮਾ ਤੋਂ ਖੜ ਕੇ ਜਦੋਂ ਧਰਤੀ ਨੂੰ ਤੱਕਿਆ ਤੇ ਚੰਦਰਮਾ ਤੋਂ ਧਰਤੀ ਜੋ ਹੈ ਉਹ ਇੰਜ ਨਜ਼ਰ ਆਉਂਦੀ ਹੈ ਜਿਵੇਂ ਕੱਚ ਦੇ ਬਾਂਟੇ ਜਿਨ੍ਹਾਂ ਨਾਲ ਬੱਚੇ ਨਹੀਂ ਖੇਡਦੇ, ਨੀਲੇ ਰੰਗ ਦੇ ਬਾਂਟੇ ਹੁੰਦੇ ਨੇ ਛੋਟੇ ਛੋਟੇ ਜਿਨ੍ਹਾਂ ਨਾਲ ਬੱਚੇ ਖੇਡਦੇ ਨੇ, ਜਾਂ ਅਸੀਂ ਵੀ ਆਪਣੇ ਬਚਪਨ ਦੇ ਟਾਈਮ ਖੇਡਦੇ ਰਹੇ ਹਾਂ। ਕੱਚ ਦੇ ਬਾਂਟੇ ਜਿਹੜੇ ਨੀਲੇ ਰੰਗ ਦੇ ਹੁੰਦੇ ਨੇ, ਉਵੇਂ ਸਾਡੀ ਧਰਤੀ ਜਿਹੜੀ ਆ ਉਹ ਚੰਦਰਮਾ ਤੋਂ ਦਿਸਦੀ ਹੈ। ਤਿੰਨ ਰੰਗ ਜਿਹੜੇ ਨੇ ਉਹ ਮੁੱਖ ਦਿਸਦੇ ਨੇ, ਵੀ ਜਿਵੇਂ ਸਮੁੰਦਰ ਹੈ ਉਹ ਨੀਲਾ ਰੰਗ, ਚਿੱਟੇ ਬੱਦਲ ਨੇ ਚਿੱਟਾ ਰੰਗ, ਔਰ ਜਿੱਥੇ ਸਾਰੀ ਇਹ ਧਰਤੀ ਹੈ, ਸ਼ਹਿਰ ਨੇ, ਦੇਸ਼ ਨੇ, ਇਹ ਭੂਰਾ ਰੰਗ। ਤਿੰਨ ਰੰਗਾਂ ਦੇ ਰੂਪ ਵਿੱਚ ਧਰਤੀ ਨਜ਼ਰ ਆਉਂਦੀ ਹੈ। ਤੇ ਆਰਮਸਟਰਾਂਗ ਨੇ ਗੱਲ ਕਹੀ ਸੀ, ਆਪਣਾ ਅੰਗੂਠਾ ਕਰਕੇ ਉਹਨਾਂ ਨੇ ਕਿਹਾ ਵੀ ਧਰਤੀ ਇੰਨੀ ਛੋਟੀ ਦਿਸਦੀ ਹੈ ਚੰਦਰਮਾ ਤੋਂ ਖੜ ਕੇ ਜਿਹਨੂੰ ਅੰਗੂਠੇ ਦੇ ਓਲੇ ਵੀ ਛਪਾਇਆ ਜਾ ਸਕਦਾ ਹੈ। ਫਿਰ ਉਹਨਾਂ ਨੇ ਇਹ ਗੱਲ ਕਹੀ ਵੀ ਮੈਂ ਇਹ ਗੱਲ ਮਹਿਸੂਸ ਕੀਤੀ ਵੀ ਸਾਡੀ ਧਰਤੀ ਇਸ ਬ੍ਰਹਿਮੰਡ ਦੇ ਵਿੱਚ ਕਿੰਨੀ ਨਾਜ਼ੁਕ ਹੈ, ਕਿੰਨੀ ਪਿਆਰੀ ਹੈ, ਔਰ ਇਹ ਉਹੀ ਧਰਤੀ ਹੈ ਜਿਹਦੇ ਤੇ ਲੋਕ ਆਪਸ ਵਿੱਚ ਲੜਦੇ ਨੇ, ਆਪਸ ਵਿੱਚ ਧਰਮਾਂ ਦੇ ਵੈਰ ਨੇ, ਦੇਸ਼ਾਂ ਦੇ ਵੈਰ ਨੇ, ਕਿੰਨੇ ਹੀ ਤਰ੍ਹਾਂ ਦੀਆਂ ਹੱਦ ਬੰਨੀਆਂ ਨੇ, ਕਿੰਨੇ ਹੀ ਬਾਰਡਰ ਨੇ ਇਸ ਧਰਤੀ ਦੇ ਉੱਤੇ। ਪਰ ਜੇ ਅਸੀਂ ਗੌਰ ਕਰਕੇ ਵੇਖੀਏ ਤੇ ਸਾਡਾ ਸਾਰਿਆਂ ਦਾ ਘਰ ਤੇ ਇੱਕੋ ਹੀ ਹੈ ਨਾ, ਧਰਤੀ। ਜੇ ਅਸੀਂ ਕਿਸੇ ਹੋਰ ਗ੍ਰਹਿ ਤੋਂ ਜਾ ਕੇ ਵੇਖੀਏ, ਜਾਂ ਜਿਵੇਂ ਨੀਲ ਆਰਮਸਟਰਾਂਗ ਨੇ ਚੰਦਰਮਾ ਤੋਂ ਖੜ ਕੇ ਧਰਤੀ ਨੂੰ ਵੇਖਿਆ, ਜਾਂ ਜਿਹੜੇ ਹੋਰ ਸਾਇੰਟਿਸਟ ਜਾਂਦੇ ਨੇ ਸਪੇਸ ਵਿੱਚ ਉਹ ਧਰਤੀ ਨੂੰ ਵੇਖਦੇ ਨੇ, ਸਪੇਸ ਵਿੱਚੋਂ ਵੇਖਣ 'ਚ ਤੇ ਧਰਤੀ ਇੱਕੋ ਹੀ ਨਜ਼ਰ ਆਉਂਦੀ ਹੈ ਨਾ। ਔਰ ਉਹ ਸਾਡਾ ਸਾਰਿਆਂ ਦਾ ਘਰ, ਜਿੰਨੇ ਵੀ ਇਸ ਧਰਤੀ 'ਤੇ ਦੇਸ਼ ਨੇ, ਧਰਮ ਨੇ, ਮਨੁੱਖ ਨੇ, ਉਹਦੇ 'ਚ ਜੀਵ ਜੰਤੂ ਵੀ ਆ ਜਾਂਦੇ ਨੇ, ਸਮੁੰਦਰਾਂ ਦੇ ਜੀਵ ਜੰਤੂ ਵੀ, ਪੰਛੀ ਵੀ, ਜਾਨਵਰ ਵੀ, ਰੁੱਖ ਬੂਟੇ ਵੀ, ਸਾਰਿਆਂ ਦਾ ਸਾਂਝਾ ਘਰ ਇੱਕੋ ਹੀ ਹੈ। ਪਰ ਇਹ ਘਰ ਸਾਂਝਾ ਇੱਕੋ ਘਰ ਉਦੋਂ ਨਜ਼ਰ ਆਉਂਦਾ ਜਦੋਂ ਕੋਈ ਦੂਰੋਂ ਜਾ ਕੇ ਖੜ ਕੇ ਵੇਖਦਾ, ਕਿਉਂਕਿ ਅਸੀਂ ਉਹ ਐਕਸਪੀਰੀਅੰਸ ਮਹਿਸੂਸ ਕਦੇ ਕਰ ਹੀ ਨਹੀਂ ਸਕਦੇ, ਕਿਉਂਕਿ ਅਸੀਂ ਧਰਤੀ 'ਤੇ ਰਹਿੰਦੇ ਹਾਂ ਤੇ ਇਸ ਕਰਕੇ ਸਾਨੂੰ ਧਰਤੀ ਹੋਰ ਤਰ੍ਹਾਂ ਨਜ਼ਰ ਆਉਂਦੀ ਹੈ। ਤੇ ਜਦੋਂ ਕੋਈ ਦੂਰੋਂ ਖੜ ਕੇ ਵੇਖਦਾ ਹੈ ਜਾਂ ਜਿਨ੍ਹਾਂ ਨੇ ਵੇਖਿਆ ਉਹਨਾਂ ਨੂੰ ਹੋਰ ਤਰੀਕੇ ਦੀ ਨਜ਼ਰ ਆਉਂਦੀ ਹੈ। ਤੇ ਆਰਮਸਟਰਾਂਗ ਨੇ ਗੱਲ ਕਹੀ ਵੀ ਧਰਤੀ ਇੰਨੀ ਛੋਟੀ ਤੇ ਕੋਮਲ ਹੈ, ਪਰ ਕਹਿੰਦੇ ਹੈਰਾਨਗੀ ਇਸ ਗੱਲ ਦੀ ਹੈ, ਇਹ ਉਹੀ ਧਰਤੀ ਹੈ ਜਿਹਦੇ ਤੇ ਲੋਕ ਲੜਦੇ ਨੇ, ਝਗੜਦੇ ਨੇ, ਧਰਮਾਂ ਦੇ ਕਿੰਨੇ ਝਗੜੇ ਨੇ ਔਰ ਕਿੰਨੇ ਤਰ੍ਹਾਂ ਦੇ ਵਖਰੇਵੇਂ ਨੇ। ਇਹ ਗੱਲ ਉਹਨਾਂ ਨੇ ਕਹੀ ਸੀ।
ਸੋ ਜਿਹੜੀ ਗੱਲ ਉਹਨਾਂ ਨੇ ਚੰਦਰਮਾ ਤੋਂ ਖੜ ਕੇ ਮਹਿਸੂਸ ਕੀਤੀ, ਧਰਤੀ ਵੱਲ ਵੇਖ ਕੇ, ਕਿ ਗੁਰੂ ਸਾਹਿਬ ਜੀ ਸਾਨੂੰ ਰੋਜ਼ ਮਹਿਸੂਸ ਨਹੀਂ ਕਰਾਉਂਦੇ ਜਦੋਂ ਅਸੀਂ ਨਿਤਨੇਮ ਦੀ ਬਾਣੀ ਪੜ੍ਹਦੇ ਹਾਂ। ਜਪਜੀ ਸਾਹਿਬ ਦੀ ਬਾਣੀ ਵਿੱਚ ਵੀ ਮਹਾਰਾਜ ਸਾਨੂੰ ਰੋਜ਼ ਮਹਿਸੂਸ ਕਰਾਉਂਦੇ ਨੇ ਜੇ ਤੁਸੀਂ ਧਿਆਨ ਨਾਲ ਪੜ੍ਹੋ। ਪਰ ਹੁੰਦਾ ਕੀ ਹੈ, ਅਸੀਂ ਤੇ ਪਾਠ ਕਰਦੇ ਹਾਂ ਵੀ ਸਾਡਾ ਮਨ ਭੱਜ ਜਾਂਦਾ ਹੈ, ਉੱਥੋਂ ਗੈਰ ਹਾਜ਼ਰ ਹੋ ਜਾਂਦਾ ਹੈ। ਔਰ ਜਾਂ ਫਿਰ ਕਈ ਵਾਰੀ ਅਸੀਂ ਪਾਠ ਕਰਦੇ ਹਾਂ ਵੀ ਇਹ ਹੀ ਸੋਚਦੇ ਰਹਿੰਦੇ ਹਾਂ ਵੀ ਮੈਨੂੰ ਫਲਾਣੇ ਨੇ ਗੱਲ ਕਹੀ ਸੀ, ਮੈਂ ਉਹਨੂੰ ਇਹ ਜਵਾਬ ਦਿਆਂਗਾ। ਜਾਂ ਹੋਰ ਜਿਹੜੇ ਸਾਡੇ ਨਿੱਜੀ ਝਗੜੇ ਹੁੰਦੇ ਨੇ, ਆਂਢ ਗੁਆਂਢ ਦੀਆਂ ਗੱਲਾਂ, ਪਿੰਡ ਦੀਆਂ ਗੱਲਾਂ, ਸ਼ਹਿਰ ਦੀਆਂ ਗੱਲਾਂ, ਪਰਿਵਾਰਾਂ ਦੀਆਂ ਗੱਲਾਂ, ਉਹੀ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਨੂੰ ਸਾਡੇ ਅੰਦਰ ਘੁੰਮਦੀਆਂ ਰਹਿੰਦੀਆਂ ਨੇ। ਸੁਰਤ ਇੰਨੀ ਉੱਚੀ ਹੋ ਹੀ ਨਹੀਂ ਪਾਉਂਦੀ ਕਿ ਉਹ ਜਪਜੀ ਸਾਹਿਬ ਪੜ੍ਹਦੇ ਹਾਂ ਜਾਂ ਆਸਾ ਜੀ ਦੀ ਵਾਰ ਦਾ ਕੀਰਤਨ ਸੁਣਦੇ ਹਾਂ, ਉਹ ਇਸ ਬ੍ਰਹਿਮੰਡ ਦੇ ਦਰਸ਼ਨ ਕਰ ਸਕੇ। ਕਿਉਂਕਿ ਮਹਾਰਾਜ ਨੇ ਸਾਨੂੰ, ਮੰਨ ਲਓ ਧਰਤੀ ਨੂੰ ਜਿਵੇਂ ਇੱਕ ਸਾਇੰਟਿਸਟ ਦੂਜੇ ਗ੍ਰਹਿ ਤੋਂ ਖੜ ਕੇ, ਚੰਦਰਮਾ ਤੋਂ ਖੜ ਕੇ ਵੇਖਦਾ ਤੇ ਮਹਿਸੂਸ ਕਰਦਾ ਹੈ, ਗੁਰੂ ਸਾਹਿਬ ਸਾਨੂੰ ਗੁਰਬਾਣੀ ਚੋਂ ਵੀ ਮਹਿਸੂਸ ਕਰਾਉਂਦੇ ਨੇ ਤੇ ਰੋਜ਼ ਕਰਾਉਂਦੇ ਨੇ। ਜਪਜੀ ਸਾਹਿਬ ਦੀ ਪੌੜੀ ਕਿੰਨੀ ਪਿਆਰੀ ਉਹ ਪੌੜੀ ਹੈ ਜੋ ਅਸੀਂ ਰੋਜ਼ ਪੜ੍ਹਦੇ ਹਾਂ। ਜੇ ਤੁਸੀਂ ਕਦੇ ਉਹਨੂੰ ਝੂਮ ਕੇ ਪਿਆਰ ਨਾਲ ਆਨੰਦ 'ਚ ਪੜ੍ਹੋ, ਇਕਾਗਰ ਹੋ ਕੇ ਪੜ੍ਹੋ, ਤੇ ਤੁਹਾਨੂੰ ਵੀ ਮਹਿਸੂਸ ਹੋਏਗਾ। ਜਦੋਂ ਕੋਈ ਰੱਬ ਦਾ ਪਿਆਰਾ ਗੁਰਸਿੱਖ ਉੱਚੀ ਸੁਰਤ ਵਾਲਾ ਉਹ ਪੌੜੀ ਪੜ੍ਹਦਾ ਨਾ, ਤੇ ਉਹ ਅੱਖਾਂ ਬੰਦ ਕਰਕੇ ਜਦੋਂ ਪੜ੍ਹਦਾ ਤੇ ਉਹ ਸੱਚਮੁੱਚ ਮਹਿਸੂਸ ਕਰਦਾ ਹੈ, ਧਰਤੀ ਨੂੰ ਵੇਖਦਾ ਤੇ ਕੀ ਮਹਿਸੂਸ ਕਰਦਾ ਹੈ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਜਦੋਂ ਤੁਸੀਂ ਭਿੱਜ ਕੇ ਜਾਂ ਆਪਣੀ ਸੁਰਤ ਨੂੰ ਗੁਰੂ ਨਾਨਕ ਦੇਵ ਸਾਹਿਬ ਦੇ ਚਰਨਾਂ 'ਚ ਇਕਾਗਰ ਕਰਕੇ ਜਪਜੀ ਸਾਹਿਬ ਦੀ ਬਾਣੀ ਨੂੰ ਸਾਵਧਾਨ ਹੋ ਕੇ ਪੜ੍ਹੋਗੇ ਨਾ, ਤੇ ਤੁਹਾਨੂੰ ਵੀ ਇਹ ਨਜ਼ਰ ਆਏਗਾ, ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਕਿੰਨੀਆਂ ਹੀ ਚੀਜ਼ਾਂ ਮਹਾਰਾਜ ਨੇ ਗਿਣਾ ਦਿੱਤੀਆਂ। ਰਾਤਾਂ ਰੁੱਤਾਂ ਥਿੱਤਾਂ ਵਾਰ, ਫਿਰ ਪਵਨ ਪਾਣੀ ਅਗਨੀ, ਔਰ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਕਿੰਨੇ ਹੀ ਤਰ੍ਹਾਂ ਦੇ ਜੀਵ ਜੰਤੂ ਇਸ ਧਰਤੀ ਤੇ ਉਸ ਪਰਮਾਤਮਾ ਨੇ ਪੈਦਾ ਕਰ ਦਿੱਤੇ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਜੇ ਤੁਸੀਂ ਧਿਆਨ ਨਾਲ ਪੜ੍ਹੋਗੇ ਨਾ, ਸੁਰਤ ਇਕਾਗਰ ਕਰਕੇ ਪੜ੍ਹੋਗੇ ਜਪਜੀ ਸਾਹਿਬ ਦੀ ਬਾਣੀ, ਤੇ ਤੁਹਾਨੂੰ ਵੀ ਬ੍ਰਹਿਮੰਡ ਦੇ ਵਿੱਚੋਂ ਇਸ ਧਰਤੀ ਦੇ ਦਰਸ਼ਨ ਹੋਣਗੇ। ਜਿਵੇਂ ਗੁਰੂ ਸਾਹਿਬ ਜੀ ਸਾਨੂੰ ਇੰਜ ਦਰਸ਼ਨ ਕਰਾਉਂਦੇ ਨੇ, ਜਿਵੇਂ ਗੁਰੂ ਸਾਹਿਬ ਜੀ ਧਰਤੀ ਤੋਂ ਹਟ ਕੇ, ਦੂਰੋਂ ਖੜ ਕੇ ਧਰਤੀ ਨੂੰ ਵੇਖ ਰਹੇ ਹੋਣ ਤੇ ਆਪਣੀ ਬਾਣੀ ਵਿੱਚ ਬਿਆਨ ਕਰ ਰਹੇ ਹੋਣ। ਜਿਵੇਂ ਨੀਲ ਆਰਮਸਟਰਾਂਗ ਨੇ ਚੰਦਰਮਾ ਤੋਂ ਖੜ ਕੇ ਧਰਤੀ ਨੂੰ ਵੇਖਿਆ, ਔਰ ਜੋ ਉਹਨਾਂ ਨੇ ਮਹਿਸੂਸ ਕੀਤਾ ਉਹਨਾਂ ਨੇ ਦੁਨੀਆ ਨੂੰ ਦੱਸਿਆ ਕਿ ਧਰਤੀ ਕਿਵੇਂ ਦੀ ਨਜ਼ਰ ਆਉਂਦੀ ਹੈ। ਤੇ ਗੁਰੂ ਸਾਹਿਬ ਜੀ ਵੀ ਮਾਨੋ ਬ੍ਰਹਿਮੰਡ ਦੇ ਵਿੱਚੋਂ ਦੂਰੋਂ ਹਟ ਕੇ ਧਰਤੀ ਨੂੰ ਵੇਖ ਰਹੇ ਨੇ ਸਾਹਮਣਿਓ, ਤੇ ਸਾਡੇ ਉੱਤੇ ਬਖਸ਼ਿਸ਼ ਕਰ ਰਹੇ ਨੇ ਕਿ ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਚ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਸੋ ਗੁਰੂ ਸਾਹਿਬ ਜੀ ਨੇ ਸਾਨੂੰ ਨਾ ਜਪਜੀ ਸਾਹਿਬ ਦੀ ਬਾਣੀ ਵਿੱਚ ਵੀ ਇਹ ਦਰਸ਼ਨ ਕਰਾਏ ਨੇ। ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਜਗਨਨਾਥਪੁਰੀ ਦੀ ਧਰਤੀ ਤੇ ਗਏ ਸਨ ਨਾ, ਤੇ ਉੱਥੇ ਉਸ ਟਾਈਮ ਸ਼ਾਮ ਦੇ ਸਮੇਂ ਆਰਤੀ ਹੋ ਰਹੀ ਸੀ। ਗੁਰੂ ਸਾਹਿਬ ਜੀ ਬਾਹਰ ਮੰਦਿਰ ਤੋਂ ਬਿਰਾਜਮਾਨ ਸਨ, ਤੇ ਕਿਸੇ ਪੁਜਾਰੀ ਨੇ ਆ ਕੇ ਕਿਹਾ ਕਿ ਸਾਰੇ ਲੋਕ ਆਰਤੀ 'ਚ ਸ਼ਾਮਲ ਹੋ ਰਹੇ ਨੇ, ਤੁਸੀਂ ਵੀ ਆ ਜਾਓ, ਤੁਸੀਂ ਵੀ ਆਰਤੀ 'ਚ ਸ਼ਾਮਲ ਹੋਵੋ। ਗੁਰੂ ਸਾਹਿਬ ਜੀ ਨਹੀਂ ਸ਼ਾਮਲ ਹੋਏ। ਆਰਤੀ ਹੋ ਗਈ, ਪਰ ਗੁਰੂ ਸਾਹਿਬ ਜੀ ਬਾਹਰ ਹੀ ਬਿਰਾਜਮਾਨ ਰਹੇ। ਫਿਰ ਕੁਝ ਪੁਜਾਰੀ ਆਏ ਤੇ ਉਹਨਾਂ ਨੇ ਸਵਾਲ ਕੀਤਾ ਵੀ ਪਾਤਸ਼ਾਹ ਤੁਸੀਂ ਆਰਤੀ 'ਚ ਕਿਉਂ ਸ਼ਾਮਲ ਨਹੀਂ ਹੋਏ? ਤੇ ਗੁਰੂ ਸਾਹਿਬ ਜੀ ਨੇ ਫਿਰ ਜਿਹੜਾ ਉੱਥੇ ਉੱਤਰ ਦਿੱਤਾ ਸੀ ਨਾ, ਉਹ ਸ਼ਬਦ ਅਸੀਂ ਰੋਜ਼ ਸੋਹਲਾ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹਾਂ।
ਜਿਹਦੇ 'ਚ ਮਹਾਰਾਜ ਨੇ ਇਸ ਧਰਤੀ ਦੇ ਦਰਸ਼ਨ ਕਰਾਏ ਔਰ ਕਿਵੇਂ ਉਹਦੀ ਆਰਤੀ ਇਸ ਪੂਰੇ ਬ੍ਰਹਿਮੰਡ ਦੇ ਵਿੱਚ ਹੋ ਰਹੀ ਹੈ ਔਰ ਕਿੱਡੀ ਵੱਡੀ ਆਰਤੀ ਹੋ ਰਹੀ ਹੈ, ਉਹਦਾ ਮਹਾਰਾਜ ਨੇ ਜ਼ਿਕਰ ਕੀਤਾ। ਪੁਜਾਰੀਆਂ ਨੂੰ ਮਹਾਰਾਜ ਨੇ ਆਖਿਆ ਵੀ ਮੈਂ ਵੀ ਸ਼ਾਮਲ ਸੀ ਆਰਤੀ 'ਚ, ਤੇ ਪੁਜਾਰੀ ਕਹਿਣ ਲੱਗੇ ਵੀ ਤੁਹਾਨੂੰ ਤੇ ਅਸੀਂ ਵੇਖਿਆ ਹੀ ਨਹੀਂ, ਤੁਸੀਂ ਕਦੋਂ ਸ਼ਾਮਲ ਹੋਏ, ਤੁਸੀਂ ਤੇ ਬਾਹਰ ਬੈਠੇ ਰਹੇ। ਗੁਰੂ ਸਾਹਿਬ ਮੁਸਕਰਾ ਕੇ ਕਹਿਣ ਲੱਗੇ ਮੈਂ ਵੀ ਸ਼ਾਮਲ ਸੀ। ਤੇ ਉਹਨਾਂ ਪੁੱਛਿਆ ਜੀ ਤੁਸੀਂ ਕਿਹੜੀ ਆਰਤੀ 'ਚ ਸ਼ਾਮਲ ਸੀ? ਤੇ ਗੁਰੂ ਨਾਨਕ ਦੇਵ ਸਾਹਿਬ ਨੇ ਫਿਰ ਦੱਸਿਆ ਸੀ। ਭਾਈ ਮਰਦਾਨਾ ਜੀ ਨਾਲ ਰਬਾਬ ਵਜਾਉਂਦੇ ਨੇ ਤੇ ਗੁਰੂ ਨਾਨਕ ਦੇਵ ਸਾਹਿਬ ਨੇ ਫਿਰ ਗਾ ਕੇ ਦੱਸਿਆ ਸੀ। ਕਹਿਣ ਲੱਗੇ ਮੈਂ ਵੀ ਇੱਕ ਆਰਤੀ 'ਚ ਸ਼ਾਮਲ ਸੀ, ਤੇ ਉਹ ਆਰਤੀ ਥੋੜੇ ਟਾਈਮ ਲਈ ਨਹੀਂ ਹੁੰਦੀ, ਉਹ 10-20 ਮਿੰਟ ਲਈ ਨਹੀਂ ਹੁੰਦੀ, ਉਹ ਆਰਤੀ ਤੇ ਜੁਗਾਂ ਜੁਗਾਂ ਤੋਂ ਹੋ ਰਹੀ ਹੈ ਔਰ ਹੁੰਦੀ ਰਹੇਗੀ। ਉਹ ਆਰਤੀ ਕਦੇ ਵੀ ਨਹੀਂ ਰੁਕਦੀ, ਨਿਰੰਤਰ ਹੀ ਚੱਲਦੀ ਰਹਿੰਦੀ ਹੈ, ਤੇ ਉਸ ਤੋਂ ਵੱਡੀ ਆਰਤੀ ਪਰਮਾਤਮਾ ਦੇ ਚਰਨਾਂ 'ਚ ਕੋਈ ਨਹੀਂ ਹੋ ਸਕਦੀ। ਉਹ ਸ਼ਬਦ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਤੁਸੀਂ ਰੋਜ਼ ਸੁਣਦੇ ਹੋ ਔਰ ਪੜ੍ਹਦੇ ਵੀ ਹੋ, ਗगन में थाल रव चंद दीपक बने, तारका मंडल जनक मोती। ਗੁਰੂ ਸਾਹਿਬ ਜੀ ਨੇ ਨਾ ਜਗਨਨਾਥਪੁਰੀ ਦੀ ਧਰਤੀ ਦੇ ਉੱਤੇ ਇਹ ਉੱਤਰ ਦਿੱਤਾ ਸੀ। ਕਹਿਣ ਲੱਗੇ ਮੇਰੀ ਨਜ਼ਰ ਦੇ ਵਿੱਚ ਨਾ ਛੋਟੀ ਮੋਟੀ ਆਰਤੀ ਨਹੀਂ ਵੀ ਇੱਕ ਥਾਲ 'ਚ ਕੁਝ ਦੀਵੇ ਰੱਖ ਲਏ, ਧੂਫ ਧੁਖਾ ਲਈ, ਕੁਝ ਫੁੱਲ ਰੱਖ ਲਏ, ਇਹ ਇੱਕ ਛੋਟੀ ਆਰਤੀ ਹੈ। ਮਹਾਰਾਜ ਕਹਿੰਦੇ ਜਿਹੜੀ ਮੈਂ ਆਰਤੀ ਵੇਖ ਰਿਹਾ, ਜਿਹਦੇ 'ਚ ਮੈਂ ਸ਼ਾਮਲ ਹਾਂ, ਉਹ ਤੇ ਬੜੀ ਵੱਡੀ ਆਰਤੀ ਹੈ। ਔਰ ਕਿਹੜੀ ਆਰਤੀ ਹੈ? ਗगनमय ਥਾਲ, ਗगनमयी ਥਾਲ। ਇਹ ਆਕਾਸ਼ ਜਿਹੜਾ ਇਹ ਥਾਲ ਨਜ਼ਰ ਆਉਂਦਾ ਮੈਨੂੰ। ਗगनमय ਥਾਲ ਰਵ ਚੰਦ ਦੀਪਕ ਬਣੇ। ਰਵ ਦਾ ਭਾਵ ਹੈ ਜੀ ਸੂਰਜ, ਚੰਦ ਦਾ ਭਾਵ ਹੈ ਚੰਦਰਮਾ, ਜਿਹਦੇ 'ਚ ਦੋ ਵੱਡੇ ਦੀਵੇ ਨੇ, ਚੰਦਰਮਾ ਤੇ ਸੂਰਜ। ਪਾਤਸ਼ਾਹ ਫਰਮਾਉਣ ਲੱਗੇ ਵੀ ਜਿਵੇਂ ਆ ਜਿੰਨੇ ਤਾਰੇ ਨੇ ਨਾ ਆਕਾਸ਼ ਵਿੱਚ ਜਿਹੜੇ ਤੁਹਾਨੂੰ ਨਜ਼ਰ ਆਉਂਦੇ ਨੇ, ਇਹ ਇੰਜ ਹੈ ਬਈ ਇਸ ਵੱਡੇ ਥਾਲ, ਇਸ ਵਿਸ਼ਾਲ ਥਾਲ ਦੇ ਅੰਦਰ ਜਿਵੇਂ ਇਹ ਮੋਤੀ ਹੋਣ। ਫਿਰ ਕਹਿਣ ਲੱਗੇ ਧੂਪ ਮਲਿਆਨ ਲੋ ਪਵਨ ਚਵਰੋ ਕਰੇ। ਫਿਰ ਛੋਟੀ ਮੋਟੀ ਧੂਪ ਵੀ ਨਹੀਂ ਧੁਖ ਰਹੀ, ਜਿਹੜੀ ਸੁਗੰਧੀ ਆ ਰਹੀ ਹੈ ਨਾ ਉਹਦੀ ਕੁਦਰਤ ਦੇ ਵਿੱਚੋਂ, ਉਹ ਸੁਗੰਧੀ ਵੀ ਬੜੀ ਮਹਾਨ ਔਰ ਵਿਸ਼ਾਲ ਹੈ, ਬੜੀ ਵੱਡੀ ਹੈ। ਕਿਹੜੀ ਉਹ ਸੁਗੰਧੀ? ਮੱਲੇ ਪਹਾੜ ਵੱਲੋਂ ਜਿਹੜੀ ਸੁਗੰਧੀ ਆ ਰਹੀ ਹੈ ਨਾ, ਮੱਲੇ ਆਨ ਲੋ, ਅਨਿਲ ਮੈਨੇ ਹੁੰਦਾ ਹਵਾ, ਮੱਲੇ ਮੈਨੇ ਪਹਾੜ। ਦੱਖਣ ਦੇ ਵਿੱਚ ਉਹ ਇਲਾਕਾ, ਉਹ ਪਹਾੜ ਜਿਹੜੇ ਕੇਰਲ ਵਿੱਚ ਕੁਝ ਹਿੱਸਾ ਹੈ, ਕਰਨਾਟਕ ਵਿੱਚ ਉਸ ਦਾ ਕੁਝ ਹਿੱਸਾ ਪੈਂਦਾ ਹੈ, ਤੇ ਕੁਝ ਹਿੱਸਾ ਉਹਦਾ ਤਮਿਲਨਾਡੂ ਵਿੱਚ ਪੈਂਦਾ ਹੈ। ਉਹ ਅੱਜ ਵੀ ਕੋਈ ਕਾਲਪਨਿਕ ਨਾਮ ਨਹੀਂ ਗੁਰੂ ਸਾਹਿਬ ਨੇ ਵਰਤਿਆ। ਇਹ ਜਗ੍ਹਾ ਅੱਜ ਵੀ ਮੌਜੂਦ ਹੈ, ਪਹਾੜ, ਇਹ ਜੰਗਲ ਅੱਜ ਵੀ ਮੌਜੂਦ ਨੇ ਜਿੱਥੇ ਬਹੁਤ ਸਾਰੇ ਚੰਦਨ ਦੇ ਰੁੱਖ ਨੇ। ਤੇ ਗੁਰੂ ਸਾਹਿਬ ਦੇ ਸਮੇਂ ਵੀ ਇਸੇ ਤਰ੍ਹਾਂ ਹੀ ਸੀ ਕਿ ਬਹੁਤ ਸਾਰੇ ਇਸ ਇਲਾਕੇ, ਦੱਖਣ ਦਾ ਇਲਾਕਾ, ਇੱਥੇ ਜਿਹੜਾ ਮੱਲਿਆ ਪਹਾੜ ਹੈ ਉਹਦੇ ਤੇ ਬਹੁਤ ਸਾਰੇ ਚੰਦਨ ਦੇ ਰੁੱਖ। ਔਰ ਜਦੋਂ ਉੱਧਰੋਂ ਹਵਾ ਆਉਂਦੀ ਸੀ ਜਾਂ ਅੱਜ ਵੀ ਆਉਂਦੀ ਹੋਣੀ ਹੈ, ਤੇ ਉਹਦੇ 'ਚ ਬਹੁਤ ਜ਼ਿਆਦਾ ਚੰਦਨ ਕਰਕੇ ਸੁਗੰਧੀ ਸੀ। ਤੇ ਗੁਰੂ ਸਾਹਿਬ ਕਹਿਣ ਲੱਗੇ ਮੇਰੀ ਨਜ਼ਰ ਵਿੱਚ ਜਿਹੜੀ ਮੱਲਿਆ ਪਹਾੜ ਵੱਲੋਂ ਸੁਗੰਧੀ ਦਾਇਕ ਹਵਾ ਆ ਰਹੀ ਹੈ ਨਾ, ਚੰਦਨ ਦੇ ਬੂਟਿਆਂ ਕਰਕੇ, ਇਹ ਮੰਨ ਲਓ ਪਰਮਾਤਮਾ ਦੀ ਜਿਹੜੀ ਆਰਤੀ ਹੋ ਰਹੀ ਹੈ ਨਾ, ਸੱਚੀ ਔਰ ਵਿਸ਼ਾਲ ਆਰਤੀ, ਉਹਦੇ ਵਿੱਚ ਇੱਕ ਧੂਫ ਹੀ ਧੁਖ ਰਹੀ ਹੈ। ਫਿਰ ਪਾਤਸ਼ਾਹ ਫਰਮਾਉਣ ਲੱਗੇ ਧੂਪ ਮਲਿਆਨ ਲੋ ਪਵਨ ਚਵਰੋ ਕਰੇ। ਜਿਹੜੀ ਆ ਹਵਾ ਚੱਲ ਰਹੀ ਹੈ ਔਰ ਰੁੱਖ ਝੂਲ ਰਹੇ ਨੇ, ਰੁੱਖਾਂ ਦੀਆਂ ਟਾਹਣੀਆਂ, ਪੱਤੇ ਝੂਲ ਰਹੇ ਨੇ, ਇਹ ਮਾਨੋ ਉਸ ਪਰਮਾਤਮਾ ਦੇ ਉੱਤੇ ਕੁਦਰਤ ਆਪਣੀ ਚੌਰ ਕਰ ਰਹੀ ਹੈ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਗੁਰੂ ਸਾਹਿਬ ਜੀ ਨੇ ਕਿਸ ਤਰ੍ਹਾਂ ਦੀ ਵਿਸ਼ਾਲ ਆਰਤੀ ਦਾ ਜ਼ਿਕਰ ਜੋ ਹੈ ਉਸ ਸ਼ਬਦ ਦੇ ਵਿੱਚ ਕੀਤਾ। ਰਵਿੰਦਰਨਾਥ ਟੈਗੋਰ, ਉਹਨਾਂ ਨੂੰ ਨਾ ਕਿਸੇ ਨੇ ਸਵਾਲ ਕੀਤਾ ਸੀ ਵੀ ਕੋਈ ਇਸ ਤਰ੍ਹਾਂ ਦਾ ਬ੍ਰਹਿਮੰਡੀ ਗੀਤ ਹੈ ਜਿਹੜਾ ਪੂਰੀ ਲੋਕਾਈ ਨੂੰ ਉਪਦੇਸ਼ ਕਰਦਾ ਹੋਵੇ, ਜਿਹਦੇ 'ਚ ਪੂਰੇ ਬ੍ਰਹਿਮੰਡ ਦੇ ਦਰਸ਼ਨ ਹੁੰਦੇ ਹੋਣ। ਤੇ ਰਵਿੰਦਰਨਾਥ ਟੈਗੋਰ ਜੀ ਨੇ ਗੱਲ ਕਹੀ ਸੀ ਵੀ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸ਼ਬਦ ਹੈ ਨਾ, ਗगनमय ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਉਹਨਾਂ ਨੇ ਕਿਹਾ ਸੀ ਵੀ ਜਿਹੜਾ ਇਹ ਸ਼ਬਦ ਹੈ ਨਾ ਗੁਰੂ ਨਾਨਕ ਦੇਵ ਸਾਹਿਬ ਦਾ, ਮੇਰੀ ਨਜ਼ਰ ਵਿੱਚ ਇਸ ਤੋਂ ਵੱਡਾ ਕੋਈ ਬ੍ਰਹਿਮੰਡੀ ਤਰਾਨਾ, ਬ੍ਰਹਿਮੰਡੀ ਗੀਤ ਨਹੀਂ ਹੋ ਸਕਦਾ ਜਿਹੜਾ ਸ਼ਬਦ ਪੂਰੇ ਬ੍ਰਹਿਮੰਡ ਦੇ ਹੀ ਦਰਸ਼ਨ ਕਰਾਉਂਦਾ ਹੈ, ਪੂਰੇ ਬ੍ਰਹਿਮੰਡ ਨੂੰ ਹੀ ਆਪਣੇ ਕਲਾਵੇ 'ਚ ਲੈ ਲੈਂਦਾ ਹੈ।
ਔਰ ਪ੍ਰਮਾਤਮਾ ਦੀ ਸੱਚੀ ਆਰਤੀ ਦਾ ਜਿਹਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਸੋ ਗੁਰੂ ਸਾਹਿਬ ਜੀ ਨੇ ਸਾਨੂੰ ਇਹਦੇ ਵਿੱਚ ਵੀ ਪ੍ਰਮਾਤਮਾ ਦੀ ਇੱਕ ਸੱਚੀ ਆਰਤੀ ਔਰ ਉਹਦੀ ਕੁਦਰਤ ਦੇ ਦਰਸ਼ਨ ਕਰਾਏ ਨੇ। ਤੇ ਫਿਰ ਅੱਗੇ ਚੱਲੋ, ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਜੋ ਅਸੀਂ ਆਸਾ ਜੀ ਦੀ ਵਾਰ ਵਿੱਚ ਰੋਜ਼ ਸੁਣਦੇ ਹਾਂ, ਆਸਾ ਜੀ ਦੀ ਵਾਰ ਵਿੱਚ ਵੀ ਨਾ ਗੁਰੂ ਸਾਹਿਬ ਜੀ ਦੀ ਬੜੀ ਵੱਡੀ ਕਿਰਪਾ। ਜੋ ਗੁਰੂ ਘਰਾਂ ਦੇ ਵਿੱਚ ਆਸਾ ਜੀ ਦੀ ਵਾਰ ਦਾ ਰੋਜ਼ ਕੀਰਤਨ ਹੁੰਦਾ ਹੈ, ਤੇ ਸਾਨੂੰ ਵੀ ਆਪਣੇ, ਜੇ ਗੁਰੂ ਘਰ ਨਹੀਂ ਜਾ ਸਕਦੇ ਤੇ ਆਪਣੇ ਘਰਾਂ ਦੇ ਵਿੱਚ ਟੀਵੀ ਦੇ ਮਾਧਿਅਮ ਰਾਹੀਂ, ਇੰਟਰਨੈਟ ਦੇ ਮਾਧਿਅਮ ਰਾਹੀਂ ਆਸਾ ਜੀ ਦੀ ਵਾਰ ਦਾ ਕੀਰਤਨ ਸੁਣਨਾ ਚਾਹੀਦਾ ਹੈ ਔਰ ਆਪਣੇ ਬੱਚਿਆਂ ਨੂੰ ਵੀ ਸੁਣਾਉਣਾ ਚਾਹੀਦਾ ਹੈ। ਆਸਾ ਜੀ ਦੀ ਵਾਰ ਦੇ ਵਿੱਚ ਮਹਾਰਾਜ ਬੜੀ ਵੱਡੀ ਕਿਰਪਾ ਕਰਦੇ ਨੇ, ਬ੍ਰਹਿਮੰਡ ਦੇ ਦਰਸ਼ਨ ਕਰਾ ਦਿੰਦੇ ਨੇ। ਬੜੇ ਕਮਾਲ ਦੇ ਬਚਨ ਨੇ ਆਸਾ ਜੀ ਦੀ ਵਾਰ ਦੇ ਵਿੱਚ। ਸਤਿਗੁਰੂ ਤੇ ਸ਼ੁਰੂਆਤ ਹੀ ਇੱਥੋਂ ਕਰਦੇ ਨੇ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ, ਕਰ ਆਸਨ ਡਿਠੋ ਚਾਓ। ਹੇ ਵਾਹਿਗੁਰੂ ਜੀ, ਹੇ ਪ੍ਰਮਾਤਮਾ ਜੀ, ਤੁਸੀਂ ਇਹ ਕੁਦਰਤ ਆਪ ਸਾਜੀ ਹੈ, ਤੁਸੀਂ ਇਹ ਬ੍ਰਹਿਮੰਡ ਆਪ ਬਣਾਇਆ ਹੈ। ਇਹ ਧਰਤੀ, ਇਹ ਆਕਾਸ਼, ਇਹ ਤਾਰੇ, ਸੂਰਜ, ਸਾਰਾ ਕੁਝ ਤੁਸੀਂ ਆਪ ਬਣਾਇਆ। ਔਰ ਜੇ ਤੁਸੀਂ ਆਸਾ ਜੀ ਦੀ ਵਾਰ ਦਾ ਕੀਰਤਨ ਸੁਰਤ ਟਿਕਾ ਕੇ ਸੁਣੋਗੇ ਨਾ, ਆਸਾ ਜੀ ਦੀ ਵਾਰ ਦਾ ਕੀਰਤਨ ਸਾਵਧਾਨ ਹੋ ਕੇ ਸੁਣੋਗੇ ਔਰ ਆਪਣੀ ਸੁਰਤ ਨੂੰ ਥੋੜਾ ਉੱਚਾ ਚੁੱਕ ਕੇ ਸੁਣੋਗੇ, ਤੇ ਤੁਹਾਨੂੰ ਗੁਰੂ ਸਾਹਿਬ ਜੀ ਦੇ ਇਹ ਬਚਨ ਇੰਜ ਲੱਗਣਗੇ ਵੀ ਜਿਵੇਂ ਮਹਾਰਾਜ ਸਾਨੂੰ ਬ੍ਰਹਿਮੰਡ ਦੇ ਦਰਸ਼ਨ ਹੀ ਕਰਾ ਰਹੇ ਹੋਣ। ਜਦੋਂ ਮਹਾਰਾਜ ਜੀ ਆਪਣੀ ਇਸ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ ਨਾ, ਸ਼ਲੋਕ ਮਹੱਲਾ ਪਹਿਲਾ, ਸੱਚੇ ਤੇਰੇ ਖੰਡ, ਸੱਚੇ ਬ੍ਰਹਿਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ। ਆਸਾ ਜੀ ਦੀ ਵਾਰ ਦਾ ਬਚਨ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਿਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ। ਜਦੋਂ ਤੁਸੀਂ ਆਨੰਦ ਵਿੱਚ ਝੂਮ ਕੇ ਗਾਓਗੇ ਨਾ, ਜਾਂ ਝੂਮ ਕੇ ਆਨੰਦ ਵਿੱਚ ਸੁਣੋਗੇ, ਤੇ ਸੱਚਮੁੱਚ ਤੁਹਾਨੂੰ ਮਹਿਸੂਸ ਹੋਏਗਾ, ਸੱਚੇ ਤੇਰੇ ਖੰਡ, ਸੱਚੇ ਬ੍ਰਹਿਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ। ਮਹਾਰਾਜ ਜੀ ਫਰਮਾਉਂਦੇ ਨੇ, ਸੱਚੇ ਤੇਰੇ ਖੰਡ, ਸੱਚੇ ਬ੍ਰਹਿਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ। ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚਾ ਤੇਰਾ ਅਮਰ, ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫੁਰਮਾਨ, ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ, ਸੱਚੇ ਤੁਧ ਆਖੈ ਲੱਖ ਕਰੋੜ, ਸੱਚੈ ਸਭ ਤਾਣ, ਸੱਚੈ ਸਭ ਜੋਰ। ਫਿਰ ਮਹਾਰਾਜ ਫਰਮਾਉਂਦੇ ਨੇ ਅੱਗੇ, ਸੱਚੀ ਤੇਰੀ ਸਿਫਤ, ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਇਣ ਸੱਚ, ਜੋ ਮਰ ਜੰਮੇ ਸੋ ਕੱਚ ਨਿਕੱਚ। ਮਾਨੋ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਇਸ ਸ਼ਲੋਕ ਦੇ ਵਿੱਚ ਪੂਰੇ ਬ੍ਰਹਿਮੰਡ ਦੇ ਹੀ ਦਰਸ਼ਨ ਕਰਾ ਦਿੱਤੇ ਨੇ, ਵੀ ਸੱਚੇ ਤੇਰੇ ਖੰਡ, ਸੱਚੇ ਬ੍ਰਹਿਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ। ਜਿੰਨੇ ਵੀ ਤੇਰੇ ਬਣਾਏ ਹੋਏ ਲੋਕ ਨੇ, ਜਿੰਨੇ ਬ੍ਰਹਿਮੰਡ ਨੇ, ਹੇ ਸੱਚੇ ਪਾਤਸ਼ਾਹ, ਉਹ ਇਸ ਕਰਕੇ ਸੱਚੇ ਨੇ ਕਿਉਂਕਿ ਤੁਸੀਂ ਆਪ ਸੱਚਿਆਂ ਨੇ ਇਹ ਬਣਾਏ ਨੇ। ਸੋ ਗੁਰੂ ਸਾਹਿਬ ਜੀ ਨੇ ਆਸਾ ਜੀ ਦੀ ਵਾਰ ਵਿੱਚ ਵੀ ਬੜੀ ਵੱਡੀ ਕਿਰਪਾ ਕੀਤੀ ਹੈ। ਇਹ ਵੀ ਮਹਾਰਾਜ ਫਰਮਾਉਂਦੇ ਨੇ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜਗ ਜਿਹੜਾ ਨਾ, ਉਹ ਸੱਚੇ ਦੀ ਬਣਾਈ ਹੋਈ ਕੋਠੜੀ ਹੈ, ਕਿਉਂਕਿ ਉਹ ਇਸ ਕੋਠੜੀ ਦੇ ਵਿੱਚ ਆਪ ਰਹਿੰਦਾ ਹੈ। ਫਿਰ ਇਹ ਤੇ ਬੜਾ ਪਿਆਰਾ ਬਚਨ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਜੋ ਤੁਸੀਂ ਆਸਾ ਜੀ ਦੀ ਵਾਰ ਵਿੱਚ ਸੁਣਿਆ ਹੋਣਾ ਜਾਂ ਸੁਣਦੇ ਹੋਵੋਗੇ।
ਬੜਾ ਪਿਆਰਾ ਸ਼ਬਦ ਮਹਾਰਾਜ ਉਹਦੇ ਵਿੱਚ ਵਿਸਮਾਦ ਸ਼ਬਦ ਵਰਤਦੇ ਨੇ। ਜਿਹੜਾ ਵਿਸਮਾਦ ਸ਼ਬਦ ਹੈ ਨਾ, ਇਹ ਬੜਾ ਡੂੰਘਾ, ਬੜਾ ਵਿਸ਼ਾਲ ਸ਼ਬਦ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਸ਼ਲੋਕ ਮਹਲਾ ਪਹਿਲਾ, ਵਿਸਮਾਦ ਨਾਦ ਵਿਸਮਾਦ ਵੇਦ, ਵਿਸਮਾਦ ਜੀ ਵਿਸਮਾਦ ਭੇਦ। ਵਿਸਮਾਦ ਦਾ ਭਾਵ ਹੈ ਅਚਰਜਤਾ, ਹੈਰਾਨਗੀ, ਵੰਡਰ ਅਸੀਂ ਇਹਨੂੰ ਕਹਿ ਸਕਦੇ ਹਾਂ। ਜਦੋਂ ਕੋਈ ਸਾਇੰਟਿਸਟ ਜਾਂ ਕੋਈ ਮਨੁੱਖ ਟੈਲੀਸਕੋਪ ਰਾਹੀਂ ਜਦੋਂ ਸਪੇਸ ਵੇਖਦਾ ਹੈ, ਤਾਰੇ ਵੇਖਦਾ ਹੈ, ਜਾਂ ਜਦੋਂ ਆਰਮਸਟਰਾਂਗ ਨੇ ਚੰਦਰਮਾ ਤੋਂ ਖੜ ਕੇ ਧਰਤੀ ਨੂੰ ਵੇਖਿਆ ਤੇ ਉਹਨਾਂ ਦੀ ਜ਼ੁਬਾਨ ਚੋਂ ਇੱਕ ਸ਼ਬਦ ਨਿਕਲਿਆ, ਵੰਡਰਫੁਲ। ਵੰਡਰਫੁਲ ਵੋ ਇਟ ਇਜ਼ ਅਨਬਲੀਵੇਬਲ, ਮਤਲਬ ਅਨਬਲੀਵੇਬਲ, ਹੈਰਾਨਗੀ ਵਿੱਚ ਲਿਜਾਉਣ ਵਾਲਾ, ਵੰਡਰਫੁਲ, ਅਚਰਜਤਾ ਵਿੱਚ ਲਿਜਾਣ ਵਾਲਾ ਸ਼ਬਦ। ਤੇ ਵਿਸਮਾਦ ਦਾ ਇਹ ਭਾਵ ਹੈ ਕੱਲਾ ਦਿਮਾਗੀ ਹੈਰਾਨੀ ਨਹੀਂ, ਵੀ ਜਦੋਂ ਇਹ ਕਾਇਨਾਤ ਵੇਖੀ, ਇਹ ਸਾਰਾ ਕੁਝ ਵੇਖਿਆ, ਸੁਰਤ ਕਰਕੇ ਅਚਰਜਤਾ ਵਿੱਚ ਚਲੇ ਜਾਣਾ, ਉਸ ਅਵਸਥਾ ਵਿੱਚ ਚਲੇ ਜਾਣਾ ਜਦੋਂ ਪਾਣੀ ਵੀ ਵੇਖਿਆ ਤੇ ਮੁਖ ਵਿੱਚੋਂ ਨਿਕਲਿਆ ਵਾਹ, ਸੱਚੇ ਪਾਤਸ਼ਾਹ ਵਾਹ। ਜੇ ਅਗਨ ਵੇਖੀ ਤੇ ਮੁਖ ਵਿੱਚੋਂ ਹੈਰਾਨਗੀ ਨਾਲ, ਅਚਰਜਤਾ ਨਾਲ, ਵਿਸਮਾਦ ਵਿੱਚ ਜਾ ਕੇ ਨਿਕਲਿਆ ਵਾਹ। ਕਿਉਂਕਿ ਜਿਹੜਾ ਵਿਸਮਾਦ ਸ਼ਬਦ ਹੈ ਨਾ, ਇਹ ਇੱਕ ਬੜੀ ਉੱਚੀ ਅਵਸਥਾ ਵਾਲਾ ਸ਼ਬਦ ਹੈ। ਜਦੋਂ ਕੋਈ ਰੱਬ ਦਾ ਪਿਆਰਾ ਉਸ ਉੱਚੀ ਅਵਸਥਾ 'ਚ ਪਹੁੰਚ ਜਾਂਦਾ ਹੈ, ਔਰ ਜਦੋਂ ਸਾਰੀ ਕਾਇਨਾਤ ਨੂੰ ਵੇਖਦਾ ਹੈ, ਰੰਗ ਬਰੰਗੇ ਜੀਵ ਜੰਤੂ ਵੇਖਦਾ ਹੈ, ਪਾਣੀ ਵੇਖਦਾ ਹੈ, ਅੱਗ ਵੇਖਦਾ ਹੈ, ਸਾਰਾ ਕੁਝ ਵੇਖਦਾ ਹੈ, ਤੇ ਆਪ ਮੁਹਾਰੇ ਹੀ ਉਹਦੀ ਜ਼ੁਬਾਨ ਚੋਂ ਇਹ ਸ਼ਬਦ ਨਿਕਲਦਾ ਹੈ ਵਾਹ। ਅਚਰਜਤਾ ਦੇ ਵਿੱਚ ਆ ਕੇ, ਹੈਰਾਨਗੀ 'ਚ ਆ ਕੇ ਜਦੋਂ ਕਹਿੰਦਾ ਵੀ ਪ੍ਰਮਾਤਮਾ ਕਮਾਲ ਦੀ ਤੇਰੀ ਕੁਦਰਤ, ਕਮਾਲ ਦੀ ਤੇਰੀ ਕੁਦਰਤ, ਹਰ ਚੀਜ਼ ਤੂੰ ਕਮਾਲ ਦੀ ਬਣਾਈ ਹੈ। ਤੇ ਇਹ ਉਸ ਅਵਸਥਾ ਦਾ ਨਾਮ ਹੈ, ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀ, ਵਿਸਮਾਦ ਭੇਦ। ਪਰ ਅਸੀਂ ਉਸ ਅਚਰਜਤਾ ਨਾਲ ਵੇਖ ਹੀ ਨਹੀਂ ਪਾਉਂਦੇ, ਕਿਉਂਕਿ ਸਾਡਾ ਮਨ ਬੜਾ ਕਠੋਰ ਹੋ ਗਿਆ। ਅਸੀਂ ਕਦੇ ਧਿਆਨ ਹੀ ਨਹੀਂ ਦਿੰਦੇ। ਜਿਹੜਾ ਛੋਟਾ ਬੱਚਾ ਹੁੰਦਾ ਨਾ, ਉਹਦੇ ਅੰਦਰ ਉਹ ਗੁਣ ਹੁੰਦਾ ਹੈ ਅਚਰਜਤਾ ਵਾਲਾ। ਛੋਟਾ ਬੱਚਾ ਜੋ ਹਜੇ ਕੁਝ ਮਹੀਨਿਆਂ ਦਾ, ਕੁਝ ਸਮੇਂ ਦਾ, ਉਹ ਜਦੋਂ ਵੀ ਕੋਈ ਚੀਜ਼ ਵੇਖਦਾ, ਮੰਨ ਲਓ ਪਾਣੀ ਵੀ ਵੇਖੇਗਾ ਤਾਂ ਬੜਾ ਹੈਰਾਨ ਹੋਏਗਾ ਵੀ ਇਹ ਕੀ ਚੀਜ਼ ਹੈ। ਅੱਗ ਵੇਖੇਗਾ, ਉਹਨੂੰ ਵੇਖ ਕੇ ਹੈਰਾਨ ਹੋਏਗਾ। ਪੰਛੀ, ਰੰਗ ਬਰੰਗੇ ਪੰਛੀਆਂ ਨੂੰ ਵੇਖੇਗਾ, ਵੇਖ ਕੇ ਹੈਰਾਨ ਹੋਏਗਾ। ਫੁੱਲ ਵੇਖੇਗਾ, ਹੈਰਾਨ ਹੋਏਗਾ। ਔਰ ਸਾਡਾ ਕੀ ਹਾਲ ਹੈ, ਕਿਉਂਕਿ ਸਾਡੇ ਅੰਦਰ ਇੰਨੇ ਦਿਨ ਰਾਤ ਵਿਚਾਰ ਚੱਲਦੇ ਰਹਿੰਦੇ ਨੇ, ਔਰ ਅਸੀਂ ਗੁਆਚੇ ਰਹਿੰਦੇ ਹਾਂ। ਅਸੀਂ ਉਸ ਅਚਰਜਤਾ ਨੂੰ ਮਹਿਸੂਸ ਹੀ ਨਹੀਂ ਕਰ ਪਾਉਂਦੇ। ਜੇ ਅਸੀਂ ਸੈਰ ਕਰਨ ਵਾਸਤੇ ਵੀ ਜਾਂਦੇ ਹਾਂ ਤੇ ਉੱਥੇ ਵੀ ਇੰਨੇ ਅਸੀਂ ਰਾਹ ਤੇ ਤੁਰਦੇ ਜਾ ਰਹੇ ਹੁੰਦੇ ਹਾਂ, ਮਨ ਕਰਕੇ ਇੰਨੇ ਜ਼ਿਆਦਾ ਗਵਾਚ ਜਾਂਦੇ ਹਾਂ, ਉੱਥੇ ਧਿਆਨ ਹੀ ਨਹੀਂ ਦੇ ਪਾਉਂਦੇ ਵੀ ਕਿੱਡੇ ਕਿੱਡੇ ਸੋਹਣੇ ਫੁੱਲ ਨੇ, ਰੁੱਖ ਨੇ, ਕਿੰਨੇ ਤਰ੍ਹਾਂ ਦੀ ਆਵਾਜ਼ ਜਿਹੜੀ ਆ ਉਹ ਛੋਟੇ ਛੋਟੇ ਜੀਵਾਂ ਦੀ ਆ ਰਹੀ ਹੈ। ਤੁਸੀਂ ਕਦੇ ਵੀ ਨਾ ਕਾਗਰ ਹੋ ਕੇ ਜਾਇਓ ਘੁੰਮਣ, ਸਵੇਰੇ ਸੈਰ ਕਰਨ ਜਾਓ ਤੇ ਕਾਗਰ ਹੋ ਕੇ ਸੁਣਿਓ, ਤੁਹਾਨੂੰ ਕਿੰਨੇ ਹੀ ਤਰ੍ਹਾਂ ਦੀ ਆਵਾਜ਼ ਜਿਹੜੀ ਕੁਦਰਤ ਵਿੱਚੋਂ ਆਉਂਦੀ ਹੋਈ ਛੋਟੇ ਛੋਟੇ ਜੀਵਾਂ ਦੀ ਆਵਾਜ਼ ਕੰਨਾਂ ਦੇ ਵਿੱਚ ਪਏਗੀ। ਜੇ ਗੌਰ ਨਾਲ ਵੇਖੋਗੇ ਤੇ ਤੁਹਾਨੂੰ ਕਈ ਤਰ੍ਹਾਂ ਦੀਆਂ ਜੜੀਆਂ ਬੂਟੀਆਂ, ਰਸਤਿਆਂ ਤੇ ਫੁੱਲ, ਔਰ ਪ੍ਰਮਾਤਮਾ ਦੇ ਬਣਾਈਆਂ ਹੋਈਆਂ ਵਨਸਪਤੀ ਦੀਆਂ ਨੇਕਾਂ ਤਰ੍ਹਾਂ ਦੀਆਂ ਚੀਜ਼ਾਂ ਜੋ ਹਨ ਉਹ ਨਜ਼ਰ ਆਉਣਗੀਆਂ। ਇਹ ਅਸੀਂ ਤੇ ਕਿਤੇ ਬਾਹਰ ਵੀ ਘੁੰਮਣ ਚਲੇ ਜਾਈਏ ਨਾ, ਤੇ ਉੱਥੇ ਵੀ ਆਪਣੇ ਖਿਆਲਾਂ 'ਚ ਗੁਆਚੇ ਰਹਿੰਦੇ ਆ। ਕੁਦਰਤ ਨੂੰ ਉਸ ਤਰੀਕੇ ਨਾਲ ਵੇਖ ਹੀ ਨਹੀਂ ਪਾਉਂਦੇ ਜਿਹਦੇ ਰਾਹੀਂ ਸਾਡੀ ਜ਼ੁਬਾਨ 'ਚੋਂ ਨਿਕਲ ਪਾਏ ਵਾਹ, ਜਾਂ ਸਾਡੀ ਰਸਨਾ ਦੇ ਵਿੱਚੋਂ, ਜ਼ੁਬਾਨ 'ਚੋਂ ਵਿਸਮਾਦ ਸ਼ਬਦ ਨਿਕਲ ਪਾਏ। ਨਹੀਂ, ਮਹਾਰਾਜ ਫਰਮਾਉਂਦੇ ਨੇ ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀ, ਵਿਸਮਾਦ ਭੇਦ। ਵੀ ਜਦੋਂ ਵੀ ਮੈਂ ਇਸ ਕਾਇਨਾਤ ਵਿੱਚ ਨੇਕਾਂ ਤਰ੍ਹਾਂ ਦੇ ਜੀਵ ਜੰਤੂ ਵੇਖਦਾ ਵਾਂ ਨਾ, ਤੇ ਹੈਰਾਨਗੀ ਹੁੰਦੀ ਹੈ। ਵਿਸਮਾਦ ਨਾਦ, ਨੇਕਾਂ ਤਰ੍ਹਾਂ ਦੀਆਂ ਆਵਾਜ਼ਾਂ ਕੁਦਰਤ ਦੇ ਵਿੱਚ, ਕਿਤੇ ਰੁੱਖਾਂ ਦੇ ਪੱਤਿਆਂ ਦੇ ਖੜਕਣ ਦੀ ਆਵਾਜ਼ ਆ ਰਹੀ ਹੈ, ਕਿਤੇ ਝਰਨਿਆਂ ਦੇ ਪਹਾੜਾਂ ਤੋਂ ਡਿੱਗਣ ਦੀ ਆਵਾਜ਼ ਆ ਰਹੀ ਹੈ, ਕਿਤੇ ਕੋਇਲਾਂ ਦੇ ਗੀਤ ਨੇ, ਕਿਤੇ ਹੋਰ ਨੇਕਾਂ ਤਰ੍ਹਾਂ ਦੇ ਜੀਵ ਜੰਤੂ ਨੇ ਜਿਹੜੀ ਉਹਨਾਂ ਦੀ ਆਵਾਜ਼ ਆਉਂਦੀ ਹੈ।
ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀ, ਵਿਸਮਾਦ ਭੇਦ। ਇੱਥੇ ਜਿਹੜਾ ਵੇਦ ਦਾ ਭਾਵ ਹੈ ਨਾ, ਧਾਰਮਿਕ ਗ੍ਰੰਥ ਜਾਂ ਗਿਆਨ ਦੇ ਜਿਹੜੇ ਗ੍ਰੰਥ ਨੇ, ਕਿੰਨੇ ਹੀ ਤਰ੍ਹਾਂ ਦੀਆਂ ਬੋਲੀਆਂ, ਵਿਸਮਾਦ ਨਾਦ, ਕਿੰਨੇ ਹੀ ਤਰ੍ਹਾਂ ਦੀਆਂ ਆਵਾਜ਼ਾਂ, ਕਿੰਨੇ ਹੀ ਤਰ੍ਹਾਂ ਦੇ ਗ੍ਰੰਥ, ਵਿਸਮਾਦ ਜੀ, ਕਿੰਨੇ ਹੀ ਤਰ੍ਹਾਂ ਦੇ ਜੀਵ ਜੰਤੂ। ਔਰ ਫਿਰ ਜਿਹੜੇ ਜੀਵ ਜੰਤੂ ਨੇ ਉਹ ਵੀ ਪ੍ਰਮਾਤਮਾ ਨੇ ਕਿੰਨੇ ਹੀ ਅਲੱਗ-ਅਲੱਗ ਬਣਾਏ ਨੇ। ਇੱਕ ਮਨੁੱਖ ਦੀ ਸ਼ਕਲ ਦੂਜੇ ਨਾਲ ਨਹੀਂ ਮਿਲਦੀ, ਸਭ ਦੇ ਫਿੰਗਰਪ੍ਰਿੰਟਸ ਵੀ ਅਲੱਗ-ਅਲੱਗ ਨੇ, ਸਭ ਦਾ DNA ਅਲੱਗ-ਅਲੱਗ ਹੈ। ਫਿਰ ਇੱਕ-ਇੱਕ ਸੈੱਲ ਦੇ ਵਿੱਚ ਇੰਨੀ ਜਾਣਕਾਰੀ ਹੈ, ਜੇ ਲਿਖਣ ਬਹਿ ਜਾਈਏ ਤੇ ਇੱਕ ਸੈੱਲ ਦੀ ਜਿਹੜੀ ਜਾਣਕਾਰੀ ਹੈ ਨਾ, ਉਹਦੇ ਤੋਂ ਵੀ ਕਿੰਨੀਆਂ ਲਾਇਬ੍ਰੇਰੀਆਂ ਭਰ ਸਕਦੀਆਂ ਨੇ, ਵੀ ਇੰਨੀ ਜ਼ਿਆਦਾ ਉਹਦੇ ਵਿੱਚ ਇਨਫੋਰਮੇਸ਼ਨ ਹੈ ਇੱਕ ਚੀਜ਼ ਦੇ ਵਿੱਚ। ਜੇ ਰੁੱਖ ਦੇ ਪੱਤੇ ਨੇ, ਤੁਸੀਂ ਗੌਰ ਨਾਲ ਵੇਖਿਓ, ਕਦੇ ਇੱਕ ਪੱਤਾ ਵੀ ਦੂਜੇ ਨਾਲ ਮੈਚ ਨਹੀਂ ਕਰਦਾ, ਉਹਦਾ ਵੀ ਰੰਗ ਅਲੱਗ ਹੋਏਗਾ, ਉਹਦੇ ਤੇ ਜਿਹੜੀਆਂ ਲਕੀਰਾਂ ਹੋਣਗੀਆਂ ਉਹ ਅਲੱਗ ਹੋਣਗੀਆਂ, ਉਹਦਾ ਆਕਾਰ ਅਲੱਗ ਹੋਏਗਾ। ਹਰ ਇੱਕ ਬੱਚਾ ਨਵਾਂ ਰੂਪ ਲੈ ਕੇ ਆਉਂਦਾ ਹੈ। ਬੱਚੇ ਦੀ ਗੱਲ ਛੱਡੋ, ਮਨੁੱਖ ਦੀ ਗੱਲ ਛੱਡੋ, ਰੁੱਖਾਂ ਦੀ ਗੱਲ ਛੱਡੋ, ਜਿਹੜੇ ਹੋਰ ਵੀ ਜੀਵ ਜੰਤੂ ਨੇ, ਜਾਨਵਰ ਨੇ, ਪੰਛੀ ਨੇ, ਉਹ ਵੀ ਇੱਕ ਦੂਜੇ ਨਾਲ ਮਿਲਦੇ ਨਹੀਂ। ਬੇਸ਼ੱਕ ਸਾਨੂੰ ਕਈ ਵਾਰੀ ਦੂਰੋਂ ਵੇਖਣ 'ਚ ਲੱਗਦਾ ਵੀ ਅਸੀਂ ਇੱਕੋ ਹੀ ਨਾਮ ਲੈ ਦਿੰਦੇ ਹਾਂ, ਵੀ ਆਹ ਸ਼ੇਰ ਹੈ, ਆਹ ਹਾਥੀ ਹੈ, ਆਹ ਘੋੜਾ ਹੈ, ਪਰ ਜੇ ਤੁਸੀਂ ਉਹਨਾਂ ਨੂੰ ਗੌਰ ਨਾਲ ਵੇਖੋਗੇ ਤੇ ਉਹ ਵੀ ਅਲੱਗ-ਅਲੱਗ ਤਰ੍ਹਾਂ ਦੇ ਹੀ ਹੁੰਦੇ ਨੇ। ਜਿਵੇਂ ਅਸੀਂ ਘਰਾਂ ਦੇ ਵਿੱਚ ਪਸ਼ੂ ਰੱਖੇ ਹੁੰਦੇ ਨੇ ਨਾ, ਮੱਝਾਂ ਗਾਵਾਂ, ਤੇ ਉਹ ਸਾਰਿਆਂ ਦੀ ਸ਼ਕਲ ਜਿਹੜੀ ਆ ਅਲੱਗ-ਅਲੱਗ ਹੁੰਦੀ ਹੈ। ਜਦੋਂ ਅਸੀਂ ਬਹੁਤ ਨੇੜਿਓਂ ਵੇਖਦੇ ਹਾਂ ਤੇ ਸਭ ਕੁਝ ਅਲੱਗ-ਅਲੱਗ ਹੈ। ਫਿਰ ਉਹਦੇ ਅੰਦਰ ਵੀ ਜਿਹੜੀ ਉਹ ਪੂਰੀ ਪ੍ਰਮਾਤਮਾ ਨੇ ਸਾਰੀ ਕਾਰਾਗਰੀ ਕੀਤੀ ਹੈ, ਵੀ ਹਰ ਇੱਕ ਚੀਜ਼ ਉਹਨੇ ਅਲੱਗ ਬਣਾਈ ਹੈ। ਔਰ ਉਹਦੀ ਗਹਿਰਾਈ ਵਿੱਚ ਜਦੋਂ ਜਾਂਦੇ ਹਾਂ ਅਸੀਂ ਹੋਰ ਅੱਗੇ, ਕਿੰਨੇ ਹੀ ਮਨੁੱਖ ਦੇ ਸਰੀਰ ਵਿੱਚ ਰੋਜ਼ ਲੱਖਾਂ ਸੈੱਲ ਮੁਰਦਾ ਹੋ ਜਾਂਦੇ ਨੇ, ਮਰਦੇ ਨੇ, ਔਰ ਕਿੰਨੇ ਸੈੱਲ ਜਿਹੜੇ ਨੂੰ ਨਵੇਂ ਬਣਦੇ ਨੇ, ਔਰ ਇੱਕ ਸੈੱਲ ਦੀ ਕਿੰਨੀ ਡੂੰਘੀ ਇਨਫੋਰਮੇਸ਼ਨ ਹੈ। ਸਤਿਗੁਰੂ ਫਰਮਾਉਂਦੇ ਨੇ, ਵਿਸਮਾਦ ਜੀ, ਵਿਸਮਾਦ ਭੇਦ, ਵਿਸਮਾਦ ਰੂਪ, ਵਿਸਮਾਦ ਰੰਗ, ਵਿਸਮਾਦ ਨਾਂਗੇ ਫਿਰਹਿ ਜੰਤ। ਕਿੰਨੇ ਹੀ ਤਰ੍ਹਾਂ ਦੇ ਰੂਪ ਨੇ, ਕਿੰਨੇ ਹੀ ਤਰ੍ਹਾਂ ਦੇ ਰੰਗ ਨੇ ਉਸ ਪ੍ਰਮਾਤਮਾ ਦੀ ਬਣਾਈ ਹੋਈ ਕਾਇਨਾਤ ਦੇ ਵਿੱਚ, ਜਿਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਫਿਰ ਫਰਮਾਉਂਦੇ ਨੇ, ਵਿਸਮਾਦ ਪੌਣ ਵਿਸਮਾਦ ਪਾਣੀ, ਵਿਸਮਾਦ ਅਗਣੀ ਖੇਡੈ ਹੈ ਵਿਡਾਣੀ। ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਨੇ, ਜਦੋਂ ਪਾਣੀ ਵੱਲ ਵੇਖਦੇ ਆ ਨਾ, ਤੇ ਉਦੋਂ ਵੀ ਅਸੀਂ ਵਿਸਮਾਦ ਵਿੱਚ ਚਲੇ ਜਾਂਦੇ ਹਾਂ। ਵਿਸਮਾਦ ਪੌਣ ਵਿਸਮਾਦ ਪਾਣੀ, ਹਵਾ ਵੀ ਵਿਸਮਾਦ ਵਿੱਚ ਲੈ ਜਾਂਦੀ ਹੈ, ਵੀ ਇਹ ਪ੍ਰਮਾਤਮਾ ਨੇ ਕਿਵੇਂ ਬਣਾਈ ਹਵਾ। ਫਿਰ ਪਾਣੀ, ਹੁਣ ਪਾਣੀ ਦੋ ਚੀਜ਼ਾਂ ਤੋਂ ਬਣਿਆ ਨਾ, ਹਾਈਡਰੋਜਨ ਔਰ ਆਕਸੀਜਨ ਤੋਂ। ਹੁਣ ਜਿਹੜੀ ਹਾਈਡਰੋਜਨ ਗੈਸ ਹੈ ਉਹ ਇੱਕ ਜਵਲਨਸ਼ੀਲ ਜਿਹੜੀ ਉਹ ਗੈਸ ਹੈ, ਜਿਹੜੀ ਹਾਈਡਰੋਜਨ ਹੈ ਜਵਲਨਸ਼ੀਲ ਹੈ, ਪਰ ਜਦੋਂ ਆਕਸੀਜਨ ਨਾਲ ਮਿਲ ਜਾਂਦੀ ਹੈ ਪਾਣੀ ਬਣ ਜਾਂਦਾ, ਫਿਰ ਉਹੀ ਪਾਣੀ ਜਿਹੜਾ ਅੱਗ ਨੂੰ ਬੁਝਾ ਦਿੰਦਾ। ਕਮਾਲ ਦੀ ਗੱਲ ਹੈ ਨਾ। ਤੇ ਗੁਰੂ ਸਾਹਿਬ ਕਹਿੰਦੇ ਨੇ, ਜਦੋਂ ਪਾਣੀ ਵੱਲ ਵੀ ਵੇਖਦੇ ਆ ਨਾ, ਤੇ ਅੰਦਰ ਹੈਰਾਨਗੀ ਹੁੰਦੀ ਹੈ ਕਿ ਸਾਡੇ ਅੰਦਰ ਕਦੇ ਪਾਣੀ ਵੱਲ ਵੇਖ ਕੇ ਹੈਰਾਨਗੀ ਹੋਈ? ਨਹੀਂ ਹੋਈ। ਵੀ ਇਹ ਵਾਹਿਗੁਰੂ ਨੇ ਪਾਣੀ ਵੀ ਕਿੰਨੇ ਕਮਾਲ ਦੀ ਚੀਜ਼ ਬਣਾਈ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹਨੂੰ ਗੁਰੂ ਸਾਹਿਬ ਜੀ ਨੇ ਪਾਣੀ ਨੂੰ ਪਿਤਾ ਕਹਿਤਾ ਆਪਣੀ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ। ਤੇ ਜਦੋਂ ਪਾਣੀ ਵੱਲ ਵੇਖਦੇ ਆ, ਸਾਡੇ ਅੰਦਰ ਕਦੇ ਹੈਰਾਨਗੀ ਨਹੀਂ ਹੁੰਦੀ, ਪਰ ਜਦੋਂ ਤੁਸੀਂ ਆਸਾ ਜੀ ਦੀ ਵਾਰ ਦੀ ਬਾਣੀ ਨੂੰ ਗਹਿਰਾਈ ਨਾਲ ਸੁਣੋਗੇ, ਸਮਝੋਗੇ, ਔਰ ਆਪਣੀ ਸੁਰਤ ਨੂੰ ਉਤਾਂ ਚੁੱਕ ਕੇ ਪੜੋਗੇ, ਸੁਣੋਗੇ, ਫਿਰ ਪਾਣੀ ਵੱਲ ਵੇਖ ਕੇ ਵੀ ਤੁਸੀਂ ਵਿਸਮਾਦ ਵਿੱਚ ਚਲੇ ਜਾਓਗੇ। ਵਿਸਮਾਦ ਪੌਣ ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਡੈ ਵਿਡਾਣੀ। ਫਿਰ ਅੱਗ ਵੱਲ ਵੇਖ ਕੇ ਵੀ ਹੈਰਾਨਗੀ ਹੋਏਗੀ ਵੀ ਅੱਗ ਵਾਹਿਗੁਰੂ ਨੇ ਕਿਵੇਂ ਬਣਾਈ। ਫਿਰ ਉਹਨੂੰ ਮੰਨ ਲਓ ਲੱਕੜ ਦੇ ਵਿੱਚ ਛਿਪਾ ਦਿੱਤਾ। ਹੁਣ ਲੱਕੜ ਦੇ ਵਿੱਚ ਅੱਗ ਹੈ, ਉਹ ਦਿਸਦੀ ਨਹੀਂ, ਪਰ ਜਦੋਂ ਉਹਨੂੰ ਬਾਲਿਆ ਜਾਂਦਾ ਹੈ ਕਿਸੇ ਤਰੀਕੇ ਨਾਲ, ਫਿਰ ਅਗਨ ਜਿਹੜੀ ਆ ਉਹ ਲੱਕੜ ਦੇ ਵਿੱਚੋਂ ਪ੍ਰਗਟ ਹੋ ਜਾਂਦੀ ਹੈ। ਫਿਰ ਪਾਣੀ ਨੂੰ ਕਿਵੇਂ, ਹੁਣ 3 ਹਿੱਸੇ ਜਿਹੜਾ ਪਾਣੀ ਹੈ, ਇੱਕ ਹਿੱਸਾ ਧਰਤੀ ਹੈ। ਮੰਨ ਲਓ 70% ਪਾਣੀ ਕਿਹਾ ਜਾਂਦਾ ਹੈ, 30% ਦੇ ਲਗਭਗ ਜਿਹੜੀ ਹੈ ਉਹ ਜ਼ਮੀਨ ਹੈ, ਪਰ ਫਿਰ ਵੀ ਪਾਣੀ ਧਰਤੀ ਨੂੰ ਨਹੀਂ ਡੋਬਦਾ, ਕਿਉਂਕਿ ਉਹਦੇ ਹੁਕਮ 'ਚ ਹੈ। ਗੁਰੂ ਸਾਹਿਬ ਨੇ ਆਸਾ ਜੀ ਦੀ ਵਾਰ ਦੇ ਵਿੱਚ ਹੀ ਅੱਗੇ ਹੁਕਮ ਦਾ ਵੀ ਜ਼ਿਕਰ ਕੀਤਾ, ਡਰ ਦਾ ਵੀ ਜ਼ਿਕਰ ਕੀਤਾ,
ਵੀ ਇਹ ਸਾਰੀਆਂ ਚੀਜ਼ਾਂ ਕਿਵੇਂ ਵਾਹਿਗੁਰੂ ਦੇ ਡਰ ਦੇ ਵਿੱਚ ਕੰਮ ਕਰ ਰਹੀਆਂ ਨੇ। ਹੁਣ ਅਸੀਂ ਇਹ ਗੱਲ ਵੀ ਤੇ ਸੋਚ ਹੀ ਸਕਦੇ ਹਾਂ ਨਾ ਵੀ ਸਾਡੀ ਧਰਤੀ ਨੂੰ ਵਾਹਿਗੁਰੂ ਨੇ ਸੂਰਜ ਤੋਂ ਇੰਨੀ ਦੂਰੀ ਤੇ ਇਸ ਤਰੀਕੇ ਨਾਲ ਰੱਖਿਆ ਜਿਹਦੇ ਤੇ ਜੀਵਨ ਸੰਭਵ ਹੋ ਸਕਿਆ। ਜੇ ਧਰਤੀ ਸੂਰਜ ਦੇ ਹੋਰ ਨੇੜੇ ਹੁੰਦੀ, ਜਿਵੇਂ ਹੋਰ ਗ੍ਰਹਿ ਨੇ, ਜੀਵਨ ਨਹੀਂ ਸੀ ਹੋ ਸਕਣਾ। ਜੇ ਹੋਰ ਦੂਰ ਹੁੰਦੀ ਤੇ ਠੰਡ ਇੰਨੀ ਜ਼ਿਆਦਾ ਹੋ ਜਾਣੀ ਸੀ, ਫਿਰ ਵੀ ਜੀਵਨ ਸੰਭਵ ਨਹੀਂ ਸੀ ਹੋ ਸਕਣਾ। ਕਿਵੇਂ ਉਹਨੇ ਧਰਤੀ ਨੂੰ ਇੱਕ ਪੂਰੀ ਪਰਫੈਕਟ ਦੂਰੀ ਤੇ ਰੱਖਿਆ ਜਿਹਦੇ ਕਰਕੇ ਜੀਵਨ ਸੰਭਵ ਹੈ। ਔਰ ਜਿਹੜੀ ਫਿਰ ਧਰਤੀ ਘੁੰਮ ਰਹੀ ਹੈ ਸੂਰਜ ਦੇ ਦੁਆਲੇ, ਔਰ ਉਹ ਪੂਰੇ ਜਿਹੜੇ ਨਿਯਮ ਨੇ ਕੁਦਰਤ ਦੇ, ਉਹ ਵਾਹਿਗੁਰੂ ਦੇ ਜਿਹੜੇ ਬਣਾਏ ਹੋਏ ਨਿਯਮ ਨੇ, ਉਹਨਾਂ 'ਚ ਕਦੇ ਫਰਕ ਨਹੀਂ ਪੈਂਦਾ। ਉਹ ਅਰਬਾਂ ਸਾਲਾਂ ਤੋਂ ਘੁੰਮ ਰਹੀ ਹੈ। ਇਹ ਸਾਰਾ ਕੁਝ ਕਿਵੇਂ ਉਹਨੇ ਇੱਕ ਪਰਫੈਕਟ ਤਰੀਕੇ ਦੇ ਨਾਲ ਕੀਤਾ, ਔਰ ਉਹ ਜਿਹੜੇ ਨਿਯਮ ਨੇ ਅੱਜ ਵੀ ਕੰਮ ਕਰ ਰਹੇ ਨੇ। ਸੋ ਗੁਰੂ ਸਾਹਿਬ ਫਰਮਾਉਂਦੇ ਨੇ, ਵਿਸਮਾਦ ਅਗਨੀ ਖੇਡੈ ਵਿਡਾਣੀ, ਵਿਸਮਾਦ ਧਰਤੀ ਵਿਸਮਾਦ ਖਾਣੀ, ਵਿਸਮਾਦ ਸਾਧ ਲੱਗੈ ਪ੍ਰਾਣੀ, ਵਿਸਮਾਦ ਸੰਜੋਗ ਵਿਸਮਾਦ ਵਿਜੋਗ, ਵਿਸਮਾਦ ਭੁੱਖ ਵਿਸਮਾਦ ਭੋਗ। ਗੁਰੂ ਸਾਹਿਬ ਜੀ ਨੇ ਇੱਥੇ ਸੰਜੋਗ ਤੇ ਵਿਜੋਗ ਦੀ ਗੱਲ ਕੀਤੀ ਹੈ। ਮੇਲ ਤੇ ਵਿਛੋੜੇ ਦੇ ਜਿਹੜੇ ਦੋ ਅਸੂਲ ਨੇ, ਉਹ ਮਨੁੱਖ ਦੇ ਜੀਵਨ ਦੇ ਵਿੱਚ ਵੀ ਕੰਮ ਕਰਦੇ ਨੇ। ਔਰ ਬ੍ਰਹਿਮੰਡ ਵਿੱਚ ਵੀ ਸੰਜੋਗ ਤੇ ਵਿਜੋਗ ਜਿਹੜੇ ਆ ਉਹ ਕੰਮ ਕਰਦੇ ਆ, ਜੇ ਤੁਸੀਂ ਸਾਇੰਸ ਦੇ ਪੱਖ ਤੋਂ ਵੀ ਇਹਨੂੰ ਵੇਖੋ। ਕਿਉਂਕਿ ਸੰਜੋਗ ਕਰਕੇ ਹੀ ਜਿਹੜੇ ਸਾਰੇ ਤੱਤ ਇਕੱਠੇ ਹੋ ਜਾਂਦੇ ਨੇ, ਗ੍ਰੈਵਿਟੀ ਕਰਕੇ, ਗੈਸਾਂ ਔਰ ਜਿਹੜੇ ਤੱਤ ਨੇ ਜਿਹਦੇ ਕਰਕੇ ਇੱਕ ਗ੍ਰਹਿ ਬਣਦਾ ਹੈ। ਔਰ ਵਿਜੋਗ, ਜਦੋਂ ਕੋਈ ਤਾਰਾ ਟੁੱਟਦਾ ਹੈ, ਕੋਈ ਗ੍ਰਹਿ ਜਿਹੜਾ ਇਹ ਪ੍ਰਮਾਤਮਾ ਨੇ ਬਣਾਏ ਹੋਏ ਆ ਸਾਰੇ, ਸੰਜੋਗ ਕਰਕੇ ਸਾਰਾ ਕੁਝ ਜੁੜਿਆ ਹੋਇਆ ਹੈ। ਔਰ ਵਿਜੋਗ ਕਰਕੇ ਜਦੋਂ ਕੋਈ ਤਾਰਾ ਟੁੱਟਦਾ ਉਹ ਸਾਰਾ ਕੁਝ ਖਿੱਲਰ ਜਾਂਦਾ ਹੈ। ਜੇ ਮਨੁੱਖ ਦੇ ਜੀਵਨ 'ਚ ਆ ਜਾਈਏ ਤੇ ਸਾਡਾ ਸਾਰਾ ਕੁਝ ਜਿਹੜਾ ਜੀਵਨ ਹੈ ਉਹ ਵੀ ਸੰਜੋਗਾਂ ਦੇ ਸਿਰ ਤੇ ਚੱਲਦਾ ਹੈ। ਸੰਜੋਗ ਕਰਕੇ ਅਸੀਂ ਧਰਤੀ ਤੇ ਆਏ, ਕਿਸ ਪਰਿਵਾਰ ਵਿੱਚ ਆਉਣਾ ਹੈ, ਕਿਸ ਮਾਂ ਪਿਓ ਦੇ ਘਰ ਵਿੱਚ ਆਉਣਾ ਹੈ, ਕਿਹੜੇ ਕਿਹੜੇ ਜੀਵਾਂ ਨੇ ਸਾਨੂੰ ਸਾਡੇ ਜੀਵਨ 'ਚ ਮਿਲਣਾ ਹੈ, ਇਹ ਸਾਰਾ ਕੁਝ ਪਹਿਲਾਂ ਨਿਸ਼ਚਿਤ ਹੈ। ਸੰਜੋਗ ਵਿਜੋਗ ਦੋਏ ਕਾਰ ਚਲਾਵੇਂ, ਲੇਖੈ ਆਵੇਂ ਭਾਗ। ਗੁਰੂ ਨਾਨਕ ਦੇਵ ਸਾਹਿਬ ਜੀ ਦਾ ਬਚਨ ਹੈ, ਤੇ ਇੱਥੇ ਵੀ ਮਹਾਰਾਜ ਕਹਿੰਦੇ ਨੇ, ਵਿਸਮਾਦ ਸੰਜੋਗ ਵਿਸਮਾਦ ਵਿਜੋਗ, ਵਿਸਮਾਦ ਭੁੱਖ ਵਿਸਮਾਦ ਭੋਗ, ਵਿਸਮਾਦ ਸਿਫਤ ਵਿਸਮਾਦ ਸਲਾਹ, ਵਿਸਮਾਦ ਉਜੜ ਵਿਸਮਾਦ ਰਹਾ, ਵਿਸਮਾਦ ਨੇੜੇ ਵਿਸਮਾਦ ਦੂਰ, ਵਿਸਮਾਦ ਦੇਖੈ ਹਾਜ਼ਰਾ ਹਜੂਰ, ਵੇਖ ਵਿਡਾਨ ਰਹਾ ਵਿਸਮਾਦ, ਨਾਨਕ ਬੂਝਨ ਪੂਰੈ ਭਾਗ। ਗੁਰੂ ਸਾਹਿਬ ਜੀ ਨੇ ਆਪਣੇ ਇਸ ਸ਼ਲੋਕ ਦੇ ਵਿੱਚ ਉਸ ਅਚਰਜਤਾ ਦਾ ਜ਼ਿਕਰ ਕੀਤਾ ਹੈ, ਜਿਹੜੀ ਅਚਰਜਤਾ ਜਦੋਂ ਅਸੀਂ ਕੁਦਰਤ ਦੀਆਂ ਇਹਨਾਂ ਚੀਜ਼ਾਂ ਨੂੰ ਪੂਰੀ ਗਹਿਰਾਈ ਨਾਲ ਸਮਝਾਂਗੇ, ਵੇਖਾਂਗੇ, ਔਰ ਸਾਡੇ ਅੰਦਰ ਵੀ ਪੈਦਾ ਹੋਏਗੀ। ਫਿਰ ਜਦੋਂ ਅਸੀਂ ਕੁਦਰਤ ਨੂੰ ਉਸ ਅਵਸਥਾ 'ਚ ਜਾ ਕੇ ਵੇਖਾਂਗੇ, ਫਿਰ ਸਾਡਾ ਖਿਆਲ ਉਸ ਕਰਤੇ ਵੱਲ ਜਾਏਗਾ। ਫਿਰ ਆਪ ਮੁਹਾਰੀ ਜ਼ੁਬਾਨ 'ਚੋਂ ਨਿਕਲੇਗਾ, ਵਾਹ ਵਾਹ ਵਾਹਿਗੁਰੂ। ਇਹਦਾ ਭਾਵ ਵੀ ਤੇ ਇਹ ਹੀ ਹੈ ਨਾ ਕਿ ਮੈਂ ਇਹ ਵਾਹਿਗੁਰੂ, ਮੈਂ ਤੇਰੇ ਤੋਂ ਕੁਰਬਾਨ ਜਾਨਾ, ਮੈਂ ਅਚਰਜਤਾ ਵਿੱਚ ਹਾਂ, ਮੈਂ ਵਿਸਮਾਦ ਵਿੱਚ ਹਾਂ ਵੀ ਸਾਰਾ ਕੁਝ ਇਹ ਤੂੰ ਕਿਵੇਂ ਚਲਾ ਰਿਹਾ। ਸੋ ਗੁਰੂ ਸਾਹਿਬ ਜੀ ਅੱਗੇ ਵੀ ਆਪਣੀ ਆਸਾ ਜੀ ਦੀ ਵਾਰ ਦੀ ਬਾਣੀ ਵਿੱਚ ਜ਼ਿਕਰ ਕਰਦੇ ਨੇ, ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸ਼ੀ, ਕੁਦਰਤ ਸਰਬ ਆਕਾਰ। ਫਿਰ ਮਹਾਰਾਜ ਜੀ ਨੇ ਇਹ ਵੀ ਬਖਸ਼ਿਸ਼ ਕੀਤੀ ਆਪਣੇ ਅਗਲੇ ਸ਼ਲੋਕ ਦੇ ਵਿੱਚ, ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਮਹਾਰਾਜ ਫਰਮਾਉਂਦੇ ਨੇ ਕਿ ਸਾਰਾ ਕੁਝ ਨਾ ਉਸ ਪਰਮਾਤਮਾ ਦੇ ਡਰ ਦੇ ਵਿੱਚ ਹੀ ਚੱਲ ਰਿਹਾ ਹੈ। ਸਾਰਾ ਕੁਝ, ਚਾਹੇ ਪਵਨ ਹੈ, ਚਾਹੇ ਅਗਨ ਹੈ, ਚਾਹੇ ਪਾਣੀ ਹੈ, ਚਾਹੇ ਦਰਿਆ ਨੇ, ਚਾਹੇ ਧਰਤੀ ਹੈ। ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ।
ਜਿਹੜਾ ਸੂਰਜ ਹੈ ਉਹ ਵੀ ਪਰਮਾਤਮਾ ਦੇ ਡਰ 'ਚ ਹੈ, ਜਿਹੜਾ ਚੰਦਰਮਾ ਹੈ ਉਹ ਵੀ ਉਸ ਪਰਮਾਤਮਾ ਦੇ ਡਰ 'ਚ ਹੈ। ਔਰ ਕਿੱਡੇ ਕਮਾਲ ਦਾ ਬਚਨ, ਕੋਹ ਕਰੋੜੀ ਚਲਤ ਨਾ ਅੰਤ। ਜਿਹੜੇ ਕਰੋੜਾਂ ਕਰੋੜਾਂ ਮੀਲ ਦਾ ਸਫ਼ਰ ਤੈਅ ਕਰਦੇ ਨੇ, ਮਤਲਬ ਚੱਲਦੇ ਰਹਿੰਦੇ ਨੇ, ਘੁੰਮਦੇ ਰਹਿੰਦੇ ਨੇ। ਧਰਤੀ ਵੀ ਘੁੰਮ ਰਹੀ ਹੈ, ਸੂਰਜ ਵੀ ਘੁੰਮ ਰਿਹਾ ਹੈ, ਚੱਕਰ ਲਾ ਰਹੇ ਨੇ ਆਪਣੇ ਆਪਣੇ ਕੇਂਦਰ ਦਾ। ਜਿਵੇਂ ਧਰਤੀ ਸਾਡੀ ਸੂਰਜ ਦਾ ਚੱਕਰ ਲਾ ਰਹੀ ਹੈ, ਚੰਦਰਮਾ ਸਾਡੀ ਧਰਤੀ ਦਾ ਚੱਕਰ ਲਾ ਰਿਹਾ। ਕੋਹ ਕਰੋੜੀ ਚਲਤ ਨਾ ਅੰਤ। ਸਾਰਾ ਕੁਝ ਉਹਦੇ ਡਰ ਦੇ ਵਿੱਚ ਹੋ ਰਿਹਾ, ਉਹਦੇ ਹੁਕਮ 'ਚ ਹੋ ਰਿਹਾ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆੜਾਣੇ ਆਕਾਸ਼। ਇਹ ਸਾਰਾ ਕੁਝ ਜਿਹੜਾ ਆਕਾਸ਼ ਹੈ ਇਹ ਵੀ ਪਰਮਾਤਮਾ ਦੇ ਹੁਕਮ 'ਚ ਹੈ। ਪੈ ਵਿੱਚ ਜੋਧ ਮਹਾਬਲ ਸੂਰ, ਪੈ ਵਿੱਚ ਆਵੇਂ ਜਾਵੇਂ ਪੂਰ। ਸਗਲਿਆਂ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਗੁਰੂ ਸਾਹਿਬ ਫਰਮਾਉਂਦੇ ਨੇ ਕਿ ਸਾਰਿਆਂ ਦੇ ਉੱਤੇ, ਸਾਰਿਆਂ ਦੇ ਸਿਰ ਤੇ ਪ੍ਰਮਾਤਮਾ ਦਾ ਭਉ ਲਿਖਿਆ ਹੋਇਆ ਹੈ, ਉਹਦਾ ਹੁਕਮ ਲਿਖਿਆ ਹੋਇਆ ਹੈ। ਉਹਦੇ ਹੁਕਮ ਤੋਂ ਕੋਈ ਵੀ ਬਾਹਰ ਨਹੀਂ ਹੋ ਸਕਦਾ। ਸੋ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਪਜੀ ਸਾਹਿਬ ਦੀ ਬਾਣੀ 'ਚ ਜਾਂ ਧਨਾਸਰੀ ਰਾਗ ਦਾ ਜੋ ਸ਼ਬਦ ਹੈ ਸੋਹਿਲਾ ਸਾਹਿਬ 'ਚ ਜੋ ਅਸੀਂ ਪੜ੍ਹਦੇ ਹਾਂ ਉਹਦੇ 'ਚ, ਜਾਂ ਆਸਾ ਜੀ ਦੀ ਵਾਰ ਦਾ ਕੀਰਤਨ ਜੋ ਸੁਣਦੇ ਹਾਂ ਉਹਦੇ 'ਚ ਮਹਾਰਾਜ ਕਿਵੇਂ ਇਹ ਪੂਰੀ ਕਾਇਨਾਤ ਦੇ ਦਰਸ਼ਨ ਕਰਾਉਂਦੇ ਨੇ ਔਰ ਵਿਸਮਾਦ ਵਿੱਚ ਲੈ ਜਾਂਦੇ ਨੇ, ਅਸਚਰਜਤਾ 'ਚ ਲੈ ਜਾਂਦੇ ਨੇ। ਔਰ ਉਹੀ ਅਸਚਰਜਤਾ ਜੋ ਕਿਸੇ ਦੂਜੇ ਗ੍ਰਹਿ ਤੋਂ ਖੜ ਕੇ ਧਰਤੀ ਵੱਲ ਵੇਖ ਕੇ ਹੋ ਸਕਦੀ ਹੈ, ਉਹੀ ਅਸਚਰਜਤਾ ਅਸੀਂ ਗੁਰਬਾਣੀ ਦੇ ਵਿੱਚੋਂ ਪੜ੍ਹ ਕੇ ਮਹਿਸੂਸ ਕਰ ਸਕਦੇ ਹਾਂ। ਸੋ ਜਿਵੇਂ ਆਰਮਸਟਰਾਂਗ ਨੇ ਚੰਦਰਮਾ ਤੋਂ ਖੜ ਕੇ ਧਰਤੀ ਵੱਲ ਵੇਖਿਆ ਤੇ ਕਿਹਾ ਕਿ ਵੰਡਰਫੁਲ, ਅਨਬਲੀਵੇਬਲ। ਸੋ ਉਹ ਇਸ ਤਰ੍ਹਾਂ ਦੇ ਜਿਹੜੇ ਬੋਲ ਨੇ, ਜੇ ਅਸੀਂ ਗੁਰੂ ਸਾਹਿਬ ਦੀ ਬਾਣੀ ਨੂੰ ਧਿਆਨ ਨਾਲ, ਪ੍ਰੇਮ ਨਾਲ, ਆਨੰਦ ਨਾਲ ਪੜ੍ਹਾਂਗੇ ਤੇ ਸਾਨੂੰ ਵੀ ਇਹ ਕਾਇਨਾਤ ਵੱਲ ਵੇਖ ਕੇ ਸਾਡੇ ਮੁਖ ਦੇ ਵਿੱਚੋਂ ਵੀ ਨਿਕਲੇਗਾ ਵਾਹ ਵਾਹ, ਅਸਚਰਜਤਾ, ਵਿਸਮਾਦ। ਅਸੀਂ ਵੀ ਉਸ ਅਵਸਥਾ ਵਿੱਚ ਪਹੁੰਚ ਜਾਵਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।